जस पंजाबी दे सूझवान दर्शकों का अज दे मुद्दा प्रोग्राम दे विच निघा स्वागत है। अज असी जिवें कल आप नाल गल कर रहे सी कि बहुत ही महत्वपूर्ण मसला सी श्री साहब की राखी का, श्री साहब का हक जिहड़ा अकाली हक है, जिहड़ा इलाही हक है, उस तो सानू वांझियां करन दी कोशिशां कीतियां जा रही हैं। और एक कौमी मसला है किसी एक तड़े का, किसी एक इलाके का या कुछ ग्रुप का मसला नहीं है, सारी कौम का मसला है, सारी कौम का मुद्दा है। तुहाडे विचार बहुत ही अहम सन, कीमती सन, पर समय की घाट करके असी आप दे विचार समय की घाट करके नहीं लै सके, बहुत घट लए। अज साड़ी कोशिश होएगी कि असी आप दे विचार पूरे लईए और उस दे बारे आप की चाहते हो, किस तरह की अगवाई किवें करना चाहिदा है, उस दे हर पक्ष दे उत्ते कोशिश होएगी कि वध तो वध आप दीयां कॉल्स लै सकीए। फॉर्मेट के मुताबिक पहला कुछ सुरखियां हैं, चोणवियां सुरखियां, वो आप नाल सांझियां करांगे और उस दे बाद साड़ी कोशिश होएगी कि पकदे मसले ते उस अहम मुद्दे दे उत्ते जेकर पंजाब तो असी अहम मेहमान नू, विद्वान मेहमान नू असी आप दे रूबरू कर सकीए। जिहड़ियां सुरखियां हैं उन्हां विच कई दफ़ा एक लफज़ वरत्या जाता है, वैज पॉलिटिक्स। लफज़ बहुत छोटा है कि जेकर अगर इत्थों दे लोग जानते हैं जदों बाहर तूफान आ रहा होए, झक्खड़ होए, और जेकर खिड़की दे विच दरवाजे विच जरा जी भी चीथ रह जाए तो वो चीथ अगर उसनू बंद ना किया जाए तो वह पूरे मकान नू, दरवाजियां नू, छत नू उड़ा देंदी है। इसनू वैज पॉलिटिक्स कहा जाता है। इस तरीके दे नाल कौमी महल दे विच, कौमी मकान दे विच भी जेकर किधरे त्रेड़ आए, किधरे चीथ होए, किधरे ऐसा हो जाए, उसनू अगर प्लग ना किया जाए तो वह बहुत वड्डे नुकसान के रूप में हो निबड़ती है। पंजाब दे विच जिन्नियां मोबाइल कंपनियां हैं उन्हां दे उत्ते एक ट्यून, जदों भी किसी ने अगर वो मोबाइल ट्यून दे विच गुरबाणी की कोई तुक अगर वो लगाई हुई है तो फिर वो आन तो बाद एक मैसेज आता है, ये गाना सुनने के लिए आप इतना नंबर दबाएं। वो गुरबाणी की उस तुक नू गाना कह के मुखातब करते हैं। 2 साल हो गए श्रोमणी कमेटी ने इस दे बारे उन्हां नू वार्निंग दित्ती, चेतावनी दित्ती, पर वो कंपनियां ने बदस्तूर उस कोताही नू, उस जानबुझ के या अणजाणे दे विच वो जारी रख्या है। श्रोमणी गुरद्वारा प्रबंधक कमेटी ने मुड़ उन्हां नू ये गल दे लई आगाह कीता है, चेतावनी दित्ती है, पर गल केवल कागजी कार्रवाई तक ना होए। जेकर किसी भी अगर कोई ऐलान किया जाता है, मता पास किया जाता है, अगर उसकी पैरवी और कार्रवाई ना होए तो फिर वो बल्कि होर उल्टा वड्डे नुकसान नू आगाह करती है, सद्दा दिंदी है। सो आस है कि ये इस दे बारे छेती कारगर कदम चुकिया जाएगा। दूजी खबर, सरकारां जिस तरीके दे नाल कम करदियां हन, भारत सरकार ने 50 बंदियां दी एक सूची पाकिस्तान नू दित्ती और ये कहा मोस्ट वांटड परसनस जिहड़े हन उस सूची दे विच उन्होंने दित्ते। पिछले हफ्ते खबर आई कि एक व्यक्ति वजूर कमर खान, जिसका नाम उस मोस्ट वांटड लिस्ट विच सी, वो कई सालां दा बंबई दे विच जरी का व्यापार कर रहा सी, जरी की दुकान चला रहा सी और उसके बच्चे बंबई विच पढ़ते सी। ये बहुत ही नमोशी वाली गल हुई। उस दे नाल ही कल एक होर खबर आई, एक होर व्यक्ति जिसका नाम फिरोज़ अब्दुल खान, जिहड़ा भारत सरकार ने पाकिस्तान नू सूची दित्ती,
ਇਹ ਬੰਦੇ ਸਾਡੇ ਹਵਾਲੇ ਕੀਤੇ ਜਾਣ ਤਾਂ ਉਹ ਪਤਾ ਲੱਗਾ ਹੈ ਕਿ ਉਹ ਬੰਦਾ ਕੋਰਟ ਦੇ ਹੁਕਮ ਨਾਲ ਆਰਥਰ ਜੇਲ੍ਹ ਮੁੰਬਈ ਦੀ ਜੇਲ੍ਹ ਵਿੱਚ ਹੈ। ਇਸ ਦਾ ਮਤਲਬ ਹੈ ਕਿ ਆਪਸੀ ਤਾਲਮੇਲ ਸਰਕਾਰੀ ਪੱਧਰ 'ਤੇ ਕਿਸ ਤਰੀਕੇ ਦੇ ਨਾਲ ਹੁੰਦਾ ਹੈ, ਵੱਖ ਵੱਖ ਮਹਿਕਮਿਆਂ ਦੇ ਵਿੱਚ ਕਿਸੇ ਬੰਦੇ ਦਾ ਨਾਂ ਲਿਸਟ ਵਿੱਚ ਚੜ੍ਹ ਗਿਆ, ਉਹ ਕਦੋਂ ਤੱਕ ਰਹੇਗਾ, ਨਹੀਂ ਰਹੇਗਾ, ਕਦੋਂ ਕੱਢਿਆ ਗਿਆ। ਔਰ ਇੱਕ ਗੱਲ ਇਸ ਦੇ ਵਿੱਚ ਬਹੁਤ ਹੀ ਗੰਭੀਰ ਹੈ ਕਿ 50 ਬੰਦਿਆਂ ਦੀ ਸੂਚੀ ਜਿਹੜੀ ਦਿੱਤੀ ਗਈ ਹੈ, 46 ਨਾਂ ਉਹਦੇ ਵਿੱਚ ਮੁਸਲਮਾਨ ਹਨ, 4 ਸਿੱਖ ਨਾਂ ਹਨ। ਪਰ ਇਹ ਤਾਂ ਸੁਣਨ ਵਿੱਚ ਆਇਆ ਹੈ ਕਿ ਸਿੱਖਾਂ ਦੀ ਕਾਲੀ ਸੂਚੀ ਹੈ, ਕਦੀ ਇਹ ਨਹੀਂ ਕਿਹਾ ਗਿਆ ਕਿ ਮੁਸਲਮਾਨਾਂ ਦੀ ਵੀ ਕੋਈ ਕਾਲੀ ਸੂਚੀ ਹੈ। ਸੋ ਆਸ ਕੀਤੀ ਜਾਂਦੀ ਹੈ ਕਿ ਇਸ ਕਿਸਮ ਦੀਆਂ ਅਗਰ ਕੋਈ ਸੂਚੀਆਂ ਅਗਰ ਹਨ, ਨਾ ਕੇਵਲ ਨਾ ਕੱਢਣ ਦੀ, ਆਪਣਾ ਸਰਕਾਰੀ ਆਪਣੇ ਪੱਧਰ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੈ ਸਰਕਾਰਾਂ ਨੂੰ ਹੱਕ ਹੈ, ਕਰ ਸਕਦੀਆਂ ਹਨ, ਪਰ ਇਸ ਤਰੀਕੇ ਦੇ ਨਾਲ ਕੋਈ ਬ੍ਰੈਂਡਿੰਗ ਕਰਨੀ ਕਿ ਸਿੱਖਾਂ ਦੀ ਕਾਲੀ ਸੂਚੀ ਹੈ, ਇਹ ਇੱਕ ਵੱਖਰੇ ਕਿਸਮ ਦੇ ਵਿਤਕਰੇ ਦੀ ਵੱਡੀ ਨਿਸ਼ਾਨੀ ਹੈ। ਇਸ ਦੇ ਨਾਲ ਹੀ ਇੱਕ ਹੋਰ ਖਬਰ ਜੁੜਦੀ ਆਈ, CBI ਦੀ ਟੀਮ ਜਦੋਂ ਕੋਪਨਹੈਗਨ ਪਹੁੰਚੀ ਕਿ ਉੱਥੇ ਕੋਈ ਇੱਕ ਬੰਦਾ ਸੀ ਜਿਹੜਾ ਇਹਨਾਂ ਦੀ ਲਿਸਟ ਵਿੱਚ ਸੀ, ਉਹਦੇ ਵਾਰੰਟ ਆਫ ਅਰੈਸਟ ਸਨ ਲੈ ਕੇ ਗਏ, ਔਰ ਡੈਨਮਾਰਕ ਦੀ ਕੋਪਨਹੈਗਨ ਦੀ ਅਦਾਲਤ ਵਿੱਚ ਜਦੋਂ ਉਹਨਾਂ ਨੇ ਵਾਰੰਟ ਪੇਸ਼ ਕੀਤਾ, ਉਹ ਡੇਵੀ ਨਾਂ ਦਾ ਵਿਅਕਤੀ, ਉਹਦੇ ਵਕੀਲ ਨੇ ਕਿਹਾ ਕਿ ਇਹ ਜੋ ਵਾਰੰਟ ਆਫ ਅਰੈਸਟ ਦਿੱਤਾ ਜਾ ਰਿਹਾ ਹੈ, ਇਹਦੀ ਤਾਂ ਡੇਟ ਹੀ ਐਕਸਪਾਇਰ ਹੋ ਚੁੱਕੀ ਹੈ। ਐਕਸਪਾਇਰਡ ਵਾਰੰਟ ਲੈ ਕੇ ਤਾਂ ਉਹ ਉਸਨੂੰ ਅਰੈਸਟ ਕਰਨ ਗਏ, ਉਹ ਹੁਣ ਉਸਦੀ ਡੇਟ ਅੱਗੇ ਪੈ ਗਈ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਸਰਕਾਰੀ ਕੰਮ ਦੇ ਵਿੱਚ ਅਗਰ ਇਤਨੀ ਕੁਤਾਹੀ ਹੋਏਗੀ ਤਾਂ ਫਿਰ ਇਸ ਦਾ ਨੁਕਸਾਨ ਸਰਕਾਰ ਨੂੰ ਤਾਂ ਹੈ, ਪਰ ਕਈ ਵਾਰ ਅਗਰ ਕੋਈ ਨਿਰਦੋਸ਼ ਵਿਅਕਤੀ ਇਸ ਚੱਕਰ ਵਿੱਚ ਆ ਜਾਏ ਤਾਂ ਉਸਦਾ ਫਿਰ ਕੀ ਹਸ਼ਰ ਹੁੰਦਾ ਹੋਏਗਾ। ਸਮਾਂ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ, ਉਹਦੇ ਬਾਅਦ ਪੁਣ ਹਾਜ਼ਰ ਹੁੰਦੇ ਹਾਂ। ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਅਸੀਂ ਬਹੁਤ ਹੀ ਗੰਭੀਰ ਔਰ ਮੁੱਢਲੇ ਮੁੱਦੇ ਦੇ ਉੱਤੇ ਕੱਲ੍ਹ ਜਿਹੜਾ ਅਸੀਂ ਪ੍ਰੋਗਰਾਮ ਕੀਤਾ ਸੀ ਉਹ ਸੀ ਸ੍ਰੀ ਸਾਹਿਬ ਬਾਰੇ, ਤਲਵਾਰ ਕਿਰਪਾਨ ਸ੍ਰੀ ਸਾਹਿਬ। ਤਲਵਾਰ ਤਾਂ ਅਸੀਂ ਬਾਜ਼ਾਰੋਂ ਲੈ ਸਕਦੇ ਹਾਂ, ਪਰ ਜਦੋਂ ਤਲਵਾਰ ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਸਮਝ ਕੇ, ਗੁਰੂ ਦੀ ਰਹਿਮਤ ਕਰਕੇ ਜਦੋਂ ਧਾਰਨ ਕੀਤੀ ਜਾਏ ਤਾਂ ਫਿਰ ਉਹ ਸ੍ਰੀ ਸਾਹਿਬ ਹੋ ਜਾਂਦੀ ਹੈ, ਉਹ ਕਿਰਪਾਨ ਹੋ ਜਾਂਦੀ ਹੈ। ਭਾਰਤ ਦੇ ਵਿੱਚ ਵੀ ਸੰਵਿਧਾਨ ਮੁਤਾਬਕ ਹਰ ਵਿਅਕਤੀ ਨੂੰ ਆਪਣੇ ਧਰਮ ਦੀ ਪਾਲਣਾ ਕਰਨ ਦਾ, ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ, ਮੈਨੇਜ ਕਰਨ ਦਾ ਕਾਨੂੰਨੀ ਸੰਵਿਧਾਨਕ ਹੱਕ ਹੈ। ਔਰ ਧਾਰਾ 25(1) ਦੀ ਵਿਆਖਿਆ ਦੇ ਮੁਤਾਬਕ, ਮੈਂ ਸਹੀ ਲਫਜ਼ ਪੜ੍ਹਦਿਆਂ, ਉਹਦੇ ਵਿੱਚ ਲਿਖਿਆ ਹੈ ਕਿ ਦਾ ਵੀਅਰਿੰਗ ਐਂਡ ਕੈਰਿੰਗ ਆਫ ਕਿਰਪਾਨਸ, ਕਿਰਪਾਨ ਵੀ ਨਹੀਂ ਲਿਖਿਆ, ਕਿਰਪਾਨਸ ਪਲੂਰਲ ਵਿੱਚ ਹੈ, ਦਾ ਵੀਅਰਿੰਗ ਐਂਡ ਕੈਰਿੰਗ ਆਫ ਕਿਰਪਾਨਸ ਸ਼ੈਲ ਬੀ ਡੀਮਡ ਟੂ ਬੀ ਇਨਕਲੂਡਡ ਇਨ ਦੀ ਪ੍ਰੋਫੈਸ਼ਨ ਆਫ ਸਿੱਖ ਰਿਲੀਜਨ। ਇਹ ਹੈ ਕਿ ਜਦੋਂ ਵੀ ਕੋਈ ਸਿੱਖ ਕਿਰਪਾਨ ਧਾਰਨ ਕਰਦਾ ਜਾਂ ਪੋਜੈਸ ਕਰਦਾ, ਪਹਿਨਦਾ ਹੈ, ਉਹ ਆਪਣੇ ਧਰਮ ਦੀ ਪਾਲਣਾ ਕਰ ਰਿਹਾ ਹੁੰਦਾ। ਸਾਡੇ ਸਰਵੋੱਚ ਨਿਸ਼ਾਨ ਨਿਸ਼ਾਨ ਸਾਹਿਬ ਦੇ ਉੱਤੇ ਵੀ ਕਿਰਪਾਨਾਂ ਦਾ ਨਿਸ਼ਾਨ ਹੈ। ਜਦੋਂ ਸਿੱਖ ਕਿਸੇ ਗੁਰਦੁਆਰੇ ਨੂੰ ਨਮਸਕਾਰ ਦੂਰੋਂ ਕਰਦਾ ਹੈ, ਉਹ ਸਾਹਮਣੇ ਦੋਤਾਰਾ ਖੰਡਾ ਅਤੇ ਉਹ ਸ੍ਰੀ ਸਾਹਿਬ ਨਜ਼ਰ ਆਉਂਦੀ ਹੈ। ਪਰ ਸਮੇਂ-ਸਮੇਂ ਦੇ ਉੱਤੇ ਇਸ 'ਤੇ ਪਾਬੰਦੀਆਂ ਲੱਗਦੀਆਂ ਰਹੀਆਂ, ਪਰ ਜਿਹੜੀ ਸਭ ਤੋਂ ਅਫਸੋਸਨਾਕ ਗੱਲ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਪਾਬੰਦੀ ਲਗਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਮਗਰ ਕੌਮੀ ਤੌਰ ਦੇ ਉੱਤੇ ਜੋ ਆਵਾਜ਼ ਉੱਠੀ ਹੈ, ਕੱਲ੍ਹ ਆਪਨੇ ਜਥੇਦਾਰ ਅਵਤਾਰ ਸਿੰਘ ਪਾਸੋਂ ਸੁਣਿਆ ਸੀ ਕਿ ਉਹਨਾਂ ਨੇ SGPC ਦੇ ਪ੍ਰਧਾਨ ਦੇ ਬਤੌਰੇ ਉਹ ਸਾਰਿਆਂ ਨੂੰ ਮਿਲੇ। ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਨਾਲ ਬਹੁਤ ਸੀਨੀਅਰ ਪੱਤਰਕਾਰ ਹਨ, ਸਰਦਾਰ ਮਨਮੋਹਨ ਸਿੰਘ ਢਿੱਲੋਂ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਵਰਿਸ਼ਠ ਪੱਤਰਕਾਰ ਹਨ ਔਰ ਜਿਹੜੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਨ, ਅਤੇ ਉਹ ਇਸ ਦੇ ਬਾਰੇ ਵਿਸਥਾਰ ਸਹਿਤ ਆਪ ਨੂੰ ਦੱਸਣਗੇ ਔਰ ਕਿਸ ਨਜ਼ਰੀਏ ਨਾਲ ਦੇਖ ਰਹੇ ਹਨ, ਕੀ ਇਹਦਾ ਹੱਲ ਹੈ, ਕੀ ਇਹਦੇ ਅੰਜਾਮ ਹੋਣਗੇ। ਢਿੱਲੋਂ ਸਾਹਿਬ, ਜਸ ਪੰਜਾਬੀ ਦੇ ਵਿੱਚ ਹਾਜ਼ਰੀ ਭਰਨ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸ਼ੁਕਰੀਆ ਜੀ,
ਜਸ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅਤੇ ਢਿੱਲੋਂ ਸਾਹਿਬ, ਇਹ ਜੋ ਆਪਨੇ ਵੇਖਿਆ, ਜੋ ਕੁਛ ਹੋਇਆ ਹੈ, ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੈ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਪਾਬੰਦੀ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਅਤੇ ਇਸ ਨੂੰ ਕੀ ਕੌਮੀ ਪੱਧਰ ਦੇ ਉੱਤੇ ਇਸ ਦਾ ਨੋਟਿਸ ਲਿਆ ਗਿਆ ਜਿਹੜਾ ਲੈਣਾ ਚਾਹੀਦਾ, ਅਤੇ ਇਹਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ? ਕੌਮੀ ਪੱਧਰ 'ਤੇ ਵੀ ਇਹਦਾ ਕਾਰਵਾਈ ਸ਼ੁਰੂ ਹੋ ਗਈ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਆ ਉਹ ਗ੍ਰਹਿ ਮੰਤਰੀ ਕੇ 21 ਚਿਦੰਬਰਮ ਨੂੰ ਵੀ ਲੈਟਰ ਲਿਖਿਆ ਕਿ ਉਹ ਇਸ ਬਾਰੇ ਸਪਸ਼ਟ ਕਰੇ ਕਿ ਇਹ ਪਾਬੰਦੀ ਕਿਉਂ ਲਾਈ ਗਈ ਹੈ ਜੀ, ਤੇ ਇਸ ਪਾਬੰਦੀ ਨੂੰ ਤੁਰੰਤ ਜਿਹੜਾ ਆ ਉਹ ਦੂਰ ਕੀਤਾ ਜਾਵੇ ਜੀ। ਦੂਜੇ ਪਾਸੇ ਉਹਨਾਂ ਨੇ ਜਿਹੜੀ ਸੁਰੱਖਿਆ ਫੋਰਸ ਹੈ ਜੀ, ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਜੀ, ਉਹਨਾਂ ਨੂੰ ਵੀ ਦੋ ਵਾਰ ਇਹਨਾਂ ਨੇ ਮੁਲਾਕਾਤ ਕੀਤੀ। ਪਰਸੋਂ ਵੀ ਇਹਨਾਂ ਦਾ ਇੱਕ ਵਫਦ ਜਿਹੜਾ ਆ ਉਹ ਸੈਕਟਰੀ ਦਲਵੇਗ ਸਿੰਘ ਜੀ, ਸ਼੍ਰੋਮਣੀ ਕਮੇਟੀ ਮੈਂਬਰ ਜਸਵਿੰਦਰ ਸਿੰਘ ਐਡਵੋਕੇਟ ਤੇ ਬੀਬੀ ਕਿਰਨ ਜੋਤ ਕੌਰ ਦੀ ਅਗਵਾਈ ਚ ਮਿਲਿਆ ਹੈ ਜੀ। ਉਹਨਾਂ ਨੇ ਇਹ ਭਰੋਸਾ ਦਿੱਤਾ ਹੈ ਕਿ ਉਹ ਇਸ ਮਸਲੇ ਦਾ ਹੱਲ 1-2 ਦਿਨਾਂ ਦੇ ਵਿੱਚ ਹੀ ਜੀ ਨਿਪਟਾ ਦੇਣਗੇ ਜੀ। ਤੇ ਉਹਨਾਂ ਨੇ ਇਹ ਵੀ ਕਿਹਾ, ਉਹ ਜਿਹੜੇ ਕਮਾਂਡੈਂਟ ਨੇ ਸ਼ਰਦ ਕੁਮਾਰ ਜੀ, ਉਹਨਾਂ ਨੇ ਆਪਣੇ ਡਾਇਰੈਕਟਰ ਜਨਰਲ ਨੂੰ ਇਹ ਲੈਟਰ ਵੀ ਲਿਖਿਆ ਹੈ ਕਿ ਉਹ ਇਸ ਬਾਰੇ ਜਿਹੜੀਆਂ ਸਪਸ਼ਟ ਹਦਾਇਤਾਂ ਜਿਹੜੀਆਂ ਉਹਨਾਂ ਨੂੰ ਦੱਸਣ ਜੀ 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 ਠੀਕ ਹੈ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ 7 ਦਿਨ ਦਾ ਟਾਈਮ ਦਿੱਤਾ ਜੀ, ਇਹ ਜੇਕਰ 7 ਦਿਨਾਂ ਦੇ ਵਿੱਚ ਵਿੱਚ ਇਸ ਮਸਲੇ ਦਾ ਕੋਈ ਹੱਲ ਨਹੀਂ ਕਰਦੇ ਹਾਂਜੀ, ਤੇ ਇਹ ਪਾਬੰਦੀ ਨਹੀਂ ਹਟਾਉਂਦੇ ਤਾਂ ਉਹ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਉੱਥੇ ਰੋਸ ਧਰਨਾ ਦੇਣਗੇ ਜੀ ਹਵਾਈ ਅੱਡੇ ਤੇ ਜੀ ਜੀ। ਤੇ ਢਿੱਲੋਂ ਸਾਹਿਬ, ਤੁਹਾਡਾ ਕਹਿਣਾ ਹੈ ਕਿ ਉਹਨਾਂ ਨੇ ਸ਼ਰਦ ਕੁਮਾਰ ਜੋ ਕਮਾਂਡੈਂਟ ਹੈ ਉਹਨਾਂ ਨੇ ਆਪਣੇ ਡਾਇਰੈਕਟਰ ਜਨਰਲ ਨੂੰ ਲਿਖਿਆ ਹਦਾਇਤਾਂ ਦੇਣ ਵਾਸਤੇ। ਸਵਾਲ ਇਹ ਹੈ ਕਿ ਜਿਹੜਾ ਭਾਰਤ ਦੇ ਸੰਵਿਧਾਨ ਵਿੱਚ ਸਪਸ਼ਟ ਹਦਾਇਤਾਂ ਹਨ, ਬਲਕਿ ਸ਼ਰਦ ਕੁਮਾਰ ਦਾ ਆਰਡਰ ਹੀ ਜਾਂ ਉਹਨਾਂ ਦੀ ਡਾਇਰੈਕਸ਼ਨ ਹੀ ਸੰਵਿਧਾਨ ਦੀ ਉਲੰਘਣਾ ਹੈ, ਤਾਂ ਫਿਰ ਕਿਸੇ ਹੋਰ ਹਦਾਇਤ ਦੀ ਕੀ ਲੋੜ ਹੈ? ਬਿਲਕੁਲ ਨਹੀਂ ਹੈਗਾ ਜੀ। ਜਦੋਂ ਸੰਵਿਧਾਨ ਜਿਹੜਾ ਉਹ ਸਪਸ਼ਟ ਜਿਹੜਾ ਮੁੱਢਲੇ ਅਧਿਕਾਰ ਦਿੰਦਾ ਹੈ ਜੀ ਧਾਰਮਿਕ ਚਿੰਨ੍ਹ ਪਹਿਨਣ ਦੇ, ਤੇ ਫਿਰ ਇਸ ਦੇ ਵਿੱਚ ਕੋਈ ਵੀ ਇਹੋ ਜਿਹੀ ਰੁਕਾਵਟ ਨਹੀਂ ਹੋਣੀ ਚਾਹੀਦੀ ਕਿ ਕੋਈ ਵੀ ਸਿਕਿਉਰਿਟੀ ਦਾ ਕੋਈ ਵੀ ਡਾਇਰੈਕਟਰ ਜਨਰਲ ਹੋਵੇ ਜਾਂ ਕੋਈ ਵੀ ਹੋਵੇ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਹਦਾਇਤਾਂ ਲਾਗੂ ਕਰੇ ਜੀ ਜੀ। ਬਲਕਿ ਇਸ ਤੋਂ ਪਹਿਲਾਂ ਵੀ ਜਿਹੜਾ ਇਸ ਤੋਂ ਪਹਿਲੇ ਕਈ ਕੇਸ ਹੋ ਚੁੱਕੇ ਹੈ, ਔਰ DGCA ਨੇ ਸਪਸ਼ਟ ਤੌਰ ਦੇ ਉੱਤੇ ਇੱਕ ਆਦੇਸ਼ ਦਿੱਤਾ ਸੀ, ਸਰਕੂਲਰ ਜਾਰੀ ਕੀਤਾ ਸੀ ਕਿ ਕੋਈ ਵੀ ਸਿੱਖ ਹਿੰਦੁਸਤਾਨ ਦੀਆਂ ਉਡਾਨਾਂ ਦੇ ਵਿੱਚ ਉਹ 9 ਇੰਚ ਤੱਕ ਦੀ ਕਿਰਪਾਨ ਪਹਿਨ ਕੇ ਉਹ ਸਫ਼ਰ ਕਰ ਸਕਦਾ ਹੈ, ਔਰ ਇਹ ਜਿਹੜੀਆਂ ਹਦਾਇਤਾਂ ਹਾਲੇ ਤੱਕ ਵੀ ਲਾਗੂ ਹਨ, ਇਹਨਾਂ ਵਿੱਚ ਕਿਸੇ ਕਿਸਮ ਦੀ ਕੋਈ ਤਬਦੀਲੀ ਨਹੀਂ ਕੀਤੀ ਗਈ। ਪਰ ਇੱਥੇ ਇਸ ਤਰੀਕੇ ਦੇ ਨਾਲ ਕਰ ਦੇਣਾ, ਅਤੇ ਜਿਹੜਾ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਫਿਰ ਇੱਕ ਲਫ਼ਜ਼ ਵਰਤਿਆ ਸੀ ਇੰਟਰਵਿਊ 'ਚ ਕਿ ਇਹ ਜਿਹੜੀ ਹੈ ਉਸ ਅਫਸਰ ਦੀ ਨਾਦਰਸ਼ਾਹੀ ਹੁਕਮ ਅਤੇ ਫਿਰਕੂ ਸੋਚ ਹੈ। ਅਗਰ ਇਸ ਲਾਈਨ ਦੇ ਉੱਤੇ ਸ਼੍ਰੋਮਣੀ ਕਮੇਟੀ ਸੋਚਦੀ ਹੈ ਤਾਂ ਕੀ ਇਹ ਮਾਮਲਾ ਬਹੁਤ ਗੰਭੀਰਤਾ ਨਹੀਂ ਅਖਤਿਆਰ ਕਰ ਜਾਂਦਾ? ਬਿਲਕੁਲ ਕਰ ਜਾਂਦਾ ਜੀ ਜੀ, ਬਿਲਕੁਲ ਗੰਭੀਰਤਾ ਹੈ ਹੀ, ਮਸਲਾ ਹੀ ਬਹੁਤ ਗੰਭੀਰ ਹੈ ਜੀ। ਤੇ ਮੈਂ ਇੱਕ ਲਾਂਬਾ ਜੀ ਇੱਕ ਗੱਲ ਕਹਿਣੀ ਚਾਹਾਂਗਾ ਜੀ, ਜਦੋਂ ਵੀ ਕੋਈ ਕਿਸੇ ਸਰਕਾਰੀ ਮੁਲਾਜ਼ਮ ਨੂੰ ਨੌਕਰੀ ਦੇ ਵਿੱਚ ਲਿਆ ਜਾਂਦਾ ਹੈ ਜੀ, ਉਹਦੀ ਪੂਰੀ ਪੜਤਾਲ ਹੁੰਦੀ ਹੈ ਕਿ ਉਹ ਬੰਦੇ ਦਾ ਕਿਰਦਾਰ ਕਿਸ ਤਰ੍ਹਾਂ ਦਾ ਰਿਹਾ ਜੀ, ਕਿਸ ਤਰ੍ਹਾਂ ਦਾ ਹੈ ਜੀ, ਤੇ ਇਹ ਕੀ ਉਹ ਇਹ ਨੌਕਰੀ ਕਰਨ ਦੇ ਯੋਗ ਹੈ ਜੀ। ਜਦੋਂ ਇੰਨਾ ਕੁਛ ਉਹਦੇ ਬਾਰੇ ਪੁੱਛਿਆ ਜਾਂਦਾ ਹੈ ਤੇ ਫਿਰ ਇੱਕ ਉਹਦੇ ਜਿਹੜੇ ਧਾਰਮਿਕ ਚਿੰਨ੍ਹ ਪਿੱਛੇ ਉਹਦੇ ਤੇ ਪ੍ਰਸ਼ਨ ਚਿੰਨ੍ਹ ਲਾਉਣਾ ਜੀ, ਇਹ ਨਹੀਂ ਜਾ ਸਕਦਾ ਜੀ, ਇਹ ਤੇ ਬਿਲਕੁਲ ਹੀ ਜਿਹੜਾ ਆ ਉਹ ਇੱਕ ਵਿਤਕਰਾ ਹੀ ਕਹਿ ਸਕਦੇ ਹਾਂ। ਇਹਦਾ ਮਤਲਬ ਉਹਨਾਂ ਨੂੰ ਜਿਹੜੀਆਂ ਫੋਰਸਸ ਹੈ ਉਹਨਾਂ ਨੂੰ ਆਪਣੇ ਉੱਤੇ ਹੀ ਇਤਬਾਰ ਨਹੀਂ ਹੈਗਾ? ਇਤਬਾਰ ਨਹੀਂ। ਇੱਕ ਗੱਲ ਹੋਰ ਲਾਂਬਾ ਜੀ ਜੀ, ਜੇ ਜਦੋਂ ਉਹਨੇ ਜਦੋਂ ਡੋਮੈਸਟਿਕ ਉਡਾਨ ਵੇਲੇ ਵੀ ਜਦੋਂ ਉਹਦੀ ਡਿਊਟੀ ਆ ਉਹਨੇ ਜਾਣਾ ਹੈ ਉੱਥੇ, ਉਹਨੂੰ ਕੋਈ ਰੋਕ ਨਹੀਂ ਜਾਂਦੀ ਜੀ, ਉਸ ਵੇਲੇ ਵੀ ਉਹਦੇ ਕੋਲ ਹਥਿਆਰ ਹੈ ਆਪਣਾ। ਬਿਲਕੁਲ ਬਿਲਕੁਲ ਬਿਲਕੁਲ। ਇਹ ਫਿਰ ਉਹ ਜਿਹੜੀ ਇੱਕ 6 ਇੰਚ ਦੀ ਜਿਹੜੀ ਕਿਰਪਾਨ ਹੈ ਜਿਹੜਾ ਉਹਦਾ ਧਾਰਮਿਕ ਚਿੰਨ੍ਹ ਹੈ ਉਹ ਉੱਥੇ ਰੁਕਾਵਟ ਕਿਵੇਂ ਬਣ ਸਕਦੀ ਹੈ, ਉਹ ਕਿਵੇਂ ਖਤਰਨਾਕ ਹੋ ਸਕਦੀ ਹੈ ਜੀ। ਬਲਕਿ ਢਿੱਲੋਂ ਸਾਹਿਬ, ਇੱਕ ਹੋਰ ਆਪ ਦੀ ਗਿਆਤ ਲਈ, ਕਿਉਂਕਿ ਜਿਹੜਾ ਕਿਰਪਾਨ ਹੈ ਇਹ ਨਾ ਤਾਂ ਚਿੰਨ੍ਹ ਹੈ, ਇਹ ਚਿੰਨ੍ਹ ਨਹੀਂ ਹੈ। ਚਿੰਨ੍ਹ ਦਾ ਮਤਲਬ ਹੁੰਦਾ ਹੈ ਕਿ ਕਿਸੇ ਚੀਜ਼ ਨੂੰ ਸਿਗਨੀਫਾਈ ਕਰਨਾ ਜਾਂ ਇੰਡੀਕੇਟ ਕਰਨ ਵਾਲਾ। ਗੱਤੇ ਦਾ ਬਣਾ ਕੇ ਅਗਰ ਕਿਰਪਾਨ ਬਣਾਈ ਜਾਏ ਉਹ ਤਾਂ ਚਿੰਨ੍ਹ ਹੁੰਦਾ ਹੈ, ਪਰ ਕਿਰਪਾਨ 'ਚ
चिन्ह नहीं है, तो खुद ही एक आर्टिकल है और ये आर्टिकल ऑफ फेथ है। आर्टिकल ऑफ फेथ नू यूएनओ भी और इंडियन कॉन्स्टिट्यूशन भी अलाउ करती है। इसे करके आर्म्स एक्ट दे विच भी बहुत स्पष्ट लिखे है कि जदों एक सिख कृपान धारण करता है, इट सीजेस टू बी ए वैपन आर ए आर्म्स, इट इज ए आर्टिकल ऑफ फेथ है। ये आर्म्स एक्ट के हदूद चो भी बाहर निकल जाता है। फिर इस तरह की हो जानी लगता है तुहानू कि होर भी जथेबंदियां इस दे विच कोई सहयोग देणगियां कि केवल श्रोमणी कमेटी ही केवल इस नू टेकअप कर रही है? नहीं, इस मसले ते जदों भी श्रोमणी कमेटी ने काल दित्ती, ये जथेबंदियां अगे आउणगियां, पूरा सहयोग देणगियां। जी जी जी। ते दूजी गल जी लंबाई, अज डिपार्टमेंट ने इस एयरपोर्ट ते जिथे 19 होर अमरधारी काम करदे आ जी जी, ते मसला सिर्फ श्रोमणी कमेटी ही जी, क्योंकि सरमौर जथेबंदी है, धार्मिक सरमौर जथेबंदी है, उन्हें मसला उठाना ही सी। जी। एक जी सिख जथेबंदी है यूनाइटेड सिख जी, ओदी जड़ी कानूनी मामले बारे डायरेक्टर बीबी मनजिंदर कौर है, हाँ जी, ओना ने भी इस दे खिलाफ जड़ा डायरेक्टर जनरल है रक्षा पोस्ट दा जी श्री एन आर दास, उसनु भी ये पत्र लिखया जी। उन्हें ये भी किया के जड़ा उन्हें इथे जिक्र कीता है इंग्लैंड दे हिथरो हवाई अड्डे दा जी, कि उत्ते 100 अमरधारी सिख जड़े काम कर रहे हैं, हाँ जी, ते ओ ਇਸ ਦੌਰਾਨ ਕਿਸੇ ਵੀ ਸਿੱਖ ਤੇ ਜਿਹੜੀ ਆ ਕਿਰਪਾਨ ਪਹਿਨਣ ਤੇ ਕੋਈ ਪਾਬੰਦੀ ਨਹੀਂ ਜੀ ਜੀ ਜੀ। ਉਹਨਾਂ ਵੀ ਇਸ ਨੂੰ ਜਿਹੜਾ ਵਕਤ ਨੂੰ ਗੰਭੀਰ ਲਿਆ ਹੈ, ਕਿਹਾ ਸੀ ਕਿ ਨੈਸ਼ਨਲ ਲੈਵਲ ਤੇ ਕਿ ਹੁਣ ਇਹ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਆ ਮਸਲਾ ਬਣ ਗਿਆ ਜੀ, ਤੇ ਇਹ ਹੁਣ ਜਿਹੜੀ ਅਸਲ ਸਥਿਤੀ ਜਿਹੜੀ ਆ 7 ਦਿਨਾਂ ਬਾਅਦ ਪਤਾ ਲੱਗੇਗੀ ਕਿ ਉਹ ਇਸ ਮਸਲੇ ਨੂੰ ਕਿਸ ਤਰ੍ਹਾਂ ਹੱਲ ਕਰਦੇ ਆ, ਠੀਕ ਹੈ, ਸਰਕਾਰ ਕਿਸ ਤਰ੍ਹਾਂ ਹੱਲ ਕਰ ਰਹੀ ਆ ਜੀ, ਤੇ 7 ਦਿਨਾਂ ਬਾਅਦ ਜੇ ਇਹ ਮਸਲਾ ਜਿਹੜਾ ਉਸੇ ਦਾ ਉੱਥੇ ਹੀ ਰਹਿੰਦਾ ਆ, ਹਾਂਜੀ, ਤੇ ਫਿਰ ਇਹ ਗੰਭੀਰ ਰੂਪ ਧਾਰੇਗਾ ਜੀ ਜੀ। ਸੋ ਚਲੋ ਅਸੀਂ ਆਸ ਕਰਦੇ ਆ ਕਿ ਇਹ ਜਿਹੜਾ ਸਾਡੇ ਬੁਨਿਆਦੀ ਹੱਕ ਦੇ ਉੱਤੇ ਜਿਹੜਾ ਛਾਪਾ ਮਾਰਿਆ ਗਿਆ, ਇਹ ਇਸ ਦਾ ਕੋਈ ਬਾਇਜ਼ਤ ਹੱਲ ਜਿਹੜਾ ਹੈ, ਕਿਉਂਕਿ ਭਾਰਤ ਦੀਆਂ ਵੱਖ ਵੱਖ ਹਾਈ ਕੋਰਟਾਂ ਨੇ ਵੀ ਇਹ ਫੈਸਲਾ ਦਿੱਤਾ ਹੈ ਕਿ ਸਿੱਖ ਦਾ ਇਹ ਇੱਕ ਆਰਟੀਕਲ ਆਫ ਫੇਥ ਹੈ, ਇੱਕ ਧਰਮ ਦਾ ਆਰਟੀਕਲ ਹੈ, ਇਸ ਨੂੰ ਸਿੱਖ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਤੁਸੀਂ ਜਿਹੜੀ ਜਾਣਕਾਰੀ ਉੱਥੇ ਦਿੱਤੀ ਹੈ ਅਤੇ ਤੁਸੀਂ ਉਸ ਦੇ ਉੱਤੇ ਨਜ਼ਰ ਰੱਖੋਗੇ, ਔਰ ਉਮੀਦ ਹੈ ਹਫ਼ਤੇ ਬਾਅਦ ਤੁਸੀਂ ਸਾਨੂੰ ਉਹ ਪੂਰਾ ਵਿਸਥਾਰ ਦੇ ਸਕੋਗੇ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਮਸਲਾ ਹੱਲ ਹੋ ਗਿਆ। ਤੁਹਾਡਾ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਤੁਹਾਡਾ। ਧੰਨਵਾਦ ਲਾਂਬਾ ਸਾਹਿਬ, ਸਤਿ ਸ਼੍ਰੀ ਅਕਾਲ, ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ। ਸੋ ਦਰਸ਼ਕੋ, ਇੱਕ ਸਮਾਂ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ, ਉਹਦੇ ਬਾਅਦ ਮੁੜ ਹਾਜ਼ਰ ਹੋ ਕੇ ਜਿਵੇਂ ਅਸੀਂ ਆਪ ਨਾਲ ਵਾਅਦਾ ਕੀਤਾ ਹੈ ਆਪ ਦੀਆਂ ਕਾਲਸ, ਕਿਉਂਕਿ ਕੱਲ੍ਹ ਅਸੀਂ ਆਪ ਦਾ ਆਪ ਨੂੰ ਸਮਾਂ ਨਹੀਂ ਦੇ ਸਕੇ, ਪਰ ਇਸ ਮਸਲੇ ਦੇ ਉੱਤੇ ਹਾਲਾਂ ਮਸਲੇ ਸੁਰਖੀਆਂ ਮੁੱਦੇ ਹੋਰ ਵੀ ਹਨ, ਪਰ ਅੱਜ ਅਸੀਂ ਉਹਨਾਂ ਦੇ ਉੱਤੇ ਗੱਲ ਨਹੀਂ ਕਰਕੇ ਆਪ ਦੇ ਵਿਚਾਰ ਜਿਹੜੇ ਹਨ ਉਹ ਦੇਖਾਂਗੇ, ਔਰ ਜੇਕਰ ਸਮਾਂ ਹੋਇਆ ਅਸੀਂ ਹੋਰ ਵੀ ਇੱਕ ਦੋ ਮਸਲੇ ਬਹੁਤ ਜ਼ਰੂਰੀ ਹਨ ਜਿਹੜੇ ਕਿ ਬੁਨਿਆਦੀ ਤੌਰ ਦੇ ਉੱਤੇ ਸਾਡੇ ਨਾਲ ਸੰਬੰਧ ਰੱਖਦੇ ਹਨ, ਕੋਸ਼ਿਸ਼ ਕਰਾਂਗੇ ਜੇ ਅਸੀਂ ਉਸ ਦੇ ਬਾਰੇ ਵੀ ਗੱਲ ਕਰ ਸਕੀਏ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ 7178658221 ਦੇ ਉੱਤੇ, ਅਤੇ ਇੱਕ ਸਮਾਂ ਹੈ ਛੋਟੇ ਜਿਹੇ ਬ੍ਰੇਕ ਦਾ, ਉਹਦੇ ਬਾਅਦ ਹੁਣ ਹਾਜ਼ਰ ਹੁੰਦੇ। ਪੰਜਾਬੀ ਦੇ ਸੁਜਵਾਨ ਦਰਸ਼ਕਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਦੇਗ ਤੇਗ ਫਤਿਹ, ਦੇਗ ਔਰ ਤੇਗ ਇੱਕ ਦੂਜੇ ਦੇ ਪੂਰਕ ਹਨ। ਅਸੀਂ ਸ੍ਰੀ ਸਾਹਿਬ ਦੇ ਬਾਰੇ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਦੇ ਉੱਤੇ CISF ਵੱਲੋਂ ਲਗਾਈ ਗਈ ਪਾਬੰਦੀ ਦੇ ਉੱਤੇ ਆਪ ਨਾਲ ਗੱਲਬਾਤ ਕਰ ਰਹੇ ਸੀ। ਆਪ ਦੇ ਵਿਚਾਰ ਸਾਨੂੰ ਜ਼ਰੂਰ ਭੇਜ ਸਕਦੇ ਹੋ ਕਾਲ ਕਰਕੇ 7187865221 'ਤੇ, ਪਰ ਸਾਡੀ ਗੁਜ਼ਾਰਿਸ਼
मुड़ दोबारा है कि जदों फोन करते हो तो आप कृपा करके टैलीविजन की आवाज़ बहुत घट कर दो और आप उस तो टी वी सैट तो दूर हो जाओ ताकि आपकी आवाज़ साढ़े तक आए और असी तुहाड़ी गल सुन सकीए। समा है आप दीआं कॉल्स दा ते होर अगे इस गल नूं चर्चा नूं अगे तोरन दा। हैलो, हैलो, हां जी, हां जी, वाहिगुरु जी का खालसा, वाहिगुरु जी की फतेह। लांबा साहब, मैं इंद्रजीत सिंह उरपुरी बोल रहा जी, बार्लिन न्यू जर्सी तो। जी वीर जी, हां जी, तुसीं मसला बहुत गंभीर हैगा जिहदे बारे गल चल रही आ जी। मसला यह हैगा जी, इस टाइम जो सिख कौम के मसले आ उन्होंने सार लैण वाला तो कोई नहीं है पंजाब दे विच जी, चाहे वह श्रोमणी कमेटी हो चाहे श्रोमणी अकाली दल हो, साढ़े जथेदार तो बाहर तुरे फिरते ने, बाहरले देशों की सैरों का चा चढ़िया रहा जी, और सिखा के मसलों पर किसी का भी कोई ध्यान नहीं, कोई ऐसे जथेबंदे नहीं रह गए कौम के कोल जे कोई सिख नूं प्रॉब्लम पैंदी आ तो उहदा कोई नोटिस लै सके जी। ਤੁਸੀਂ ਦੇਖ ਰਹੇ ਹੋ ਵੀ ਪਿਛਲੇ ਕੁਝ ਚਿਰ ਤੋਂ ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ। ਪਿਛਲੇ ਹਫ਼ਤੇ ਆਪਣੇ ਜਾਦਵਿੰਦਰਾ ਪਬਲਿਕ ਸਕੂਲ ਵਿੱਚ ਇੱਕ ਬੱਚੇ ਨੂੰ ਪਿਸਤਲ ਤੋਂ ਮਨਾ ਕਰ ਦਿੱਤਾ ਸੀ ਵੀ ਉਹ ਕਿਰਪਾਨ ਪਾ ਕੇ ਸਕੂਲ ਨਹੀਂ ਆ ਸਕਦਾ। ਲੁਧਿਆਣਾ ਵਿੱਚ ਇੱਕ ਸਿੰਘ ਨੂੰ ਪੱਗ ਉਤਾਰਨ ਲਈ ਮਜਬੂਰ ਕਰ ਦਿੱਤਾ ਗਿਆ ਸੀ ਵੀ ਜੇ ਤੁਸੀਂ ਲਾਇਸੈਂਸ ਤੇ ਫੋਟੋ ਖਿਚਾਉਣੀ ਆ ਤੇ ਤੁਹਾਨੂੰ ਦਸਤਾਰ ਉਤਾਰਨੀ ਪਵੇਗੀ। ਉਹ ਸਾਡੀ ਹਾਲਤ ਇਸ ਤਰ੍ਹਾਂ ਦੀ ਹੋ ਗਈ ਆ ਤੇ ਕੋਈ ਮਜ਼ਬੂਤ ਜਥੇਬੰਦੀ ਦੀ ਲੋੜ ਆ। ਅਕਾਲ ਤਖ਼ਤ ਤੇ ਵੀ ਤੁਹਾਨੂੰ ਪਤਾ ਵੀ ਰਾਜਨੀਤੀ ਭਾਰੂ ਆ, ਉਹ ਇਸ ਟਾਈਮ ਬੜੀ ਤਰਸਯੋਗ ਹਾਲਤ ਆ ਜੀ। ਇਸ ਬਾਰੇ ਕੋਈ ਸਾਰੀਆਂ ਸਿੱਖ ਸੰਗਤਾਂ ਨੂੰ ਮਿਲ ਕੇ ਜ਼ਰੂਰ ਸੋਚਣਾ ਚਾਹੀਦਾ। ਬਿਲਕੁਲ, ਤੁਹਾਡੇ ਵਿਚਾਰ ਬਹੁਤ ਕੀਮਤੀ ਹੈ ਕਿ ਲੋੜ ਇਸ ਵੇਲੇ ਕਿਸੇ ਪੰਥਕ ਜਥੇਬੰਦੀ ਦੀ ਹੈ ਜੋ ਕਿ ਨਿਰੋਲ ਪੰਥ ਦੀ ਗੱਲ ਕਰ ਸਕੇ, ਔਰ ਇਹ ਬਹੁਤ ਹੀ ਗੰਭੀਰ ਮਸਲਾ ਹੈ। ਪਰ ਇਹ ਕਿੱਦਾਂ ਹੋਏਗਾ ਇਹ ਸਮਝ ਨਹੀਂ ਆ ਰਿਹਾ। ਹਰ ਸਿੱਖ ਜਿੱਥੇ ਵੀ ਬੈਠਾ ਹੈ ਉਹ ਪੰਥ ਦਾ ਨੁਮਾਇੰਦਾ ਹੈ, ਉਸਨੂੰ ਸੋਚਣਾ ਪਏਗਾ ਕਿ ਇਹ ਕੀ ਉਹਦੇ ਲਈ ਉਸਦਾ ਕੀ ਰੋਲ ਹੈ। ਹਰ ਸਿੱਖ ਇੰਡੀਵਿਜੁਅਲ ਨਿੱਜੀ ਤੌਰ ਦੇ ਉੱਤੇ ਵੀ ਗੁਰੂ ਪੰਥ ਦਾ ਅੰਗ ਬਣ ਕੇ ਅਗਰ ਉਹ ਰੋਲ ਅਦਾ ਕਰੇ ਤਾਂ ਫਿਰ ਕੁਛ ਹੋ ਸਕੇਗਾ। ਬਹੁਤ ਬਹੁਤ ਧੰਨਵਾਦ। ਹੈਲੋ, ਹੈਲੋ, ਤੁਸੀਂ ਕੀ, ਹਾਂਜੀ, ਕੌਣ ਬੋਲ ਰਹੇ ਜੀ? ਮੈਂ ਇੰਦਰਜੀਤ ਬੋਲ ਰਿਹਾ ਜੀ। ਹਾਂਜੀ, ਕਿੱਥੋਂ ਜੀ? ਮੈਂ ਲੋਸ ਏਂਜਲਸ ਤੋਂ ਬੋਲ ਰਿਹਾ। ਹਾਂਜੀ ਹਾਂਜੀ, ਇੰਦਰਜੀਤ ਸਿੰਘ। ਗੱਲ ਇਹ ਹੈਗੀ ਹੈ ਕਿ ਕਿਰਪਾਨ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਨਾਂ ਗਲਤ ਲੈ ਰਹੇ ਹਾਂ ਜੀ। ਇਹਦਾ ਨਾਂ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ, ਕਿਰਪਾ ਆਣ, ਅੱਛਾ, ਜਿਹੜੀ ਕਿ ਇੱਕ ਮਜ਼ਲੂਮ ਨੂੰ ਜ਼ਾਲਮ ਤੋਂ ਬਚਾਉਂਦੀ ਹੈ, ਉਸੇ ਕਿਰਪਾ ਕਰਦੀ ਹੈ ਜੀ। ਐਂਡ ਸੈਕਿੰਡਲੀ, ਗੁਰੂ ਨਾਨਕ ਸਾਹਿਬ ਨੂੰ 9 ਵਾਰੀ ਇਸ ਦੁਨੀਆਂ ਤੇ ਆਣਾ ਪਿਆ ਜੀ, ਉਸ ਜਨੇਊ ਨੂੰ ਜਿਹੜੀ ਕਿ ਗੁਰੂ ਨਾਨਕ ਸਾਹਿਬ ਨੇ ਉਹ ਜਨੇਊ ਦਾ ਪਾਣਾ ਨਾ ਕੀਤੀ, ਇਹ ਇਟ ਦ ਜਨੇਊ ਆਫ ਸਿੱਖਸ, ਐਂਡ ਇਸ ਨੂੰ ਪਾਣ ਵਾਸਤੇ ਸਾਨੂੰ ਰੋਜ਼ ਇਸ ਨੂੰ ਖੋਲ ਕੇ ਬਾਹਰ ਕੱਢ ਕੇ ਇਹਦੀ ਅਰਦਾਸ ਕਰਨੀ ਪੈਂਦੀ ਹੈ। ਇਹ ਹੁਕਮ ਹੈਗਾ, ਅਗਰ ਹੁਕਮਨਾਮਾ ਪੜੋ ਚੰਗੀ ਤਰ੍ਹਾਂ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਜੀ, ਤੇ ਤੁਹਾਨੂੰ ਰੋਜ਼ ਉਸ ਕਿਰਪਾਨ ਨੂੰ, ਕਿਰਪਾ ਆਣ ਨੂੰ ਰੋਜ਼ ਦੇਖਣਾ ਪੈਂਦਾ ਕਿ ਇਹ ਕੰਮ ਕਰਦੀ ਹੈ ਜਾਂ ਨਹੀਂ ਕਰਦੀ ਜੀ। ਮੋਸੀ ਜਿਹੜੇ ਸਿੱਖ ਪਾਉਂਦੇ ਹੈ ਉਹ ਸਿਰਫ ਮੇਰੇ ਖਿਆਲ ਦੇ ਮੁਤਾਬਕ, ਡੋਂਟ ਸੇ ਕਿ ਮੈਂ ਡਿਸਰਿਸਪੈਕਟ ਕਰਦਾ, ਆਈ ਐਮ ਅ ਸਿੱਖ, ਹਾਂਜੀ, ਓਕੇ ਜੀ, ਇਹ ਪੱਤਰੀ ਹੈ। ਐਂਡ ਮੋਸਟਲੀ ਕਦੇ ਵੀ ਉਹਨਾਂ ਨੇ ਕੱਢ ਕੇ ਨਹੀਂ ਦੇਖੀ ਹੋਈ ਕਿ ਇਹ ਕੰਮ ਕਰਦੀ ਹੈ ਜਾਂ ਨਹੀਂ ਕਰਦੀ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਹੁਕਮ ਕੀਤਾ ਸੀ ਜੀ, ਇਸ ਨੂੰ ਰੋਜ਼ ਕੱਢ ਕੇ ਜੀ ਅਰਦਾਸ ਕਰਨੀ ਚਾਹੀਦੀ ਹੈ। ਠੀਕ ਹੈ, ਮੈਂ ਇੱਕ ਬੇਨਤੀ ਜੀ ਆਪ ਨੂੰ ਬੇਨਤੀ ਕਰਾਂਗਾ ਕਿ ਜੇਕਰ ਆਪ ਜੀ ਦੇ ਕੋਲ, ਸਾਡੀ ਨਜ਼ਰ ਵਿੱਚ ਨਹੀਂ ਹੈ, ਸਾਡੀ ਗਿਆਤ ਵਿੱਚ ਨਹੀਂ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਕੋਈ ਐਸਾ ਆਦੇਸ਼ ਹੋਏ ਕਿ ਇਸ ਨੂੰ ਕਿਰਪਾ ਆਣ ਕੇ ਹੈ, ਔਰ ਜੀ ਸਾਡੀ ਨਜ਼ਰ ਵਿੱਚ ਜੀ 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 ਆਪਣੀ ਆਪਨੇ ਜੋ ਕਿਹਾ ਜੀ, ਆਪਨੇ ਜੋ ਕਿਹਾ, ਅਗਰ ਕੋਈ ਸਾਨੂੰ, ਅਗਰ ਆਪ ਦੇ ਕੋਲ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ, ਕੋਈ ਆਦੇਸ਼ ਹੋਏ ਤਾਂ ਜ਼ਰੂਰ ਸਾਨੂੰ ਦੇਣਾ ਜੀ, ਅਗਰ ਮੈਨੂੰ ਲੱਭਿਆ ਜੀ, ਅਸੀਂ ਜ਼ਰੂਰ ਇੰਤਜ਼ਾਰ ਕਰਾਂਗੇ। ਬਾਕੀ ਇੱਕ ਬੇਨਤੀ ਹੈ ਕਿ ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਕਿਰਪਾਨ ਲਫ਼ਜ਼ ਵਰਤਿਆ ਕਿ ਕਿਰਪਾਨ ਪਾਣ ਤਾਰੀਅੰਗ, ਵਾਹਿਗੁਰੂ ਵੀ ਜਿਹੜਾ ਹੈ ਉਹਦੇ ਹੱਥ ਦੇ ਵਿੱਚ ਕਿਰਪਾਨ ਹੈ। ਕਿਰਪਾਨ ਲਫ਼ਜ਼ ਗੁਰੂ ਸਾਹਿਬ ਨੇ ਖੁਦ ਵਰਤਿਆ ਹੈ, ਕਿਰਪਾਨ ਪਾਣ ਤਾਰੀਅੰਗ,
ਇਹ ਗੁਰੂ ਸਾਹਿਬ ਦੀ ਆਪਣੀ ਬਾਣੀ 'ਚੋਂ ਹੈ। ਪਰ ਜੇਕਰ ਆਪ ਕਿਰਪਾ ਆਨ ਲਫ਼ਜ਼ ਕਹਿ ਰਹੇ ਹੋ, ਸ਼ਬਦਕ ਅਰਥ ਠੀਕ ਹੋ ਸਕਦਾ ਪਰ ਇਹ ਲਫ਼ਜ਼ ਕਿਧਰੇ ਨਜ਼ਰ ਨਹੀਂ ਆਇਆ। ਫਿਰ ਵੀ ਆਪ ਦਾ ਬਹੁਤ ਬਹੁਤ ਧੰਨਵਾਦ, ਜ਼ਰੂਰ ਸਾਡੇ ਗਿਆਤ ਵਿੱਚ ਸਾਡੀ ਨੌਲੇਜ ਵਾਧਾ ਕਰਨਾ। ਹੈਲੋ, ਵਾਹਿਗੁਰੂ ਜੀ ਕੀ ਫਤਿਹ। ਸੋਚ ਸਾਹਿਬ ਕੀ ਹਾਲ ਹੈ? ਬਿਲਕੁਲ ਜੀ, ਮਿਹਰਬਾਨੀ ਜੀ। ਬਸ ਮੈਂ ਜੇ ਕੋਈ ਗੈਰ ਸਿੱਖ ਜੀ ਬੇਸਮਝ ਜੀ ਨਫ਼ਰਤ ਵਿਤਕਰੇ ਕਰਕੇ ਉਸ ਇਰਾਦੇ ਨਾਲ ਕਿਰਪਾਨ ਉੱਤੇ ਕੰਮ ਕਰਨ ਵਾਲੇ ਸਾਡੀ ਲਗਾਉਂਦਾ ਹੈ ਤੇ ਮੱਕੜ ਸਾਹਿਬ ਉਹਨੂੰ ਕਹਿੰਦੇ ਨੇ ਕਿ ਸ਼ਾਹੀ ਫਰਮਾਨ ਹੈ। ਤੇ ਜੇ ਗੁਰਦੁਆਰਾ ਫਰਾਚੋ ਦੇ ਪ੍ਰਬੰਧਕ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ ਜੀ, ਉਹੀ ਇਹਦੇ ਉੱਤੇ ਪਾਬੰਦੀ ਲਾ ਦੇਣ ਜੀ, ਤੇ ਉੱਥੇ ਸਿੱਖ ਜਗਤ ਤੇ ਸਪੈਸ਼ਲੀ ਮੱਕੜ ਸਾਹਿਬ ਜਾਂ ਹੋਰ ਸਿੱਖ ਮੀਡੀਆ ਜੀ, ਉੱਥੇ ਉਹਨਾਂ ਦਾ ਕੀ ਰੋਲ ਹੋਣਾ ਚਾਹੀਦਾ ਤੇ ਕੀ ਕਰ ਰਹੇ ਨੇ? ਦੇਖੋ, ਰੋਲ ਉਹੀ ਹੋਣਾ ਚਾਹੀਦਾ, ਮੈਂ ਤੇ ਬਹੁਤ ਸਪਸ਼ਟ ਹਾਂ। ਦੋ ਗੱਲਾਂ, ਪਹਿਲੀ ਗੱਲ ਤਾਂ ਕਿ ਇਹ ਜਿਹੜਾ ਹੱਕ, ਇਹ ਜਿਹੜਾ ਆਦੇਸ਼ ਇਹ ਗੁਰੂ ਸਾਹਿਬ ਦਾ ਦਿੱਤਾ, ਦੁਨੀਆ ਦੀ ਕੋਈ ਤਾਕਤ, ਕੋਈ ਤਾਕਤ ਇਸ ਦੇ ਉੱਤੇ ਪਾਬੰਦੀ ਨਹੀਂ ਲਗਾ ਸਕਦੀ। ਬਾਕੀ ਮੀਡੀਆ ਦਾ ਰੋਲ ਕੀ ਹੋਣਾ ਚਾਹੀਦਾ, ਬੇਨਤੀ ਹੈ, ਜੋ ਅਸੀਂ ਕਰ ਰਹੇ ਹਾਂ ਉਹੀ ਹੋਣਾ ਚਾਹੀਦਾ। ਜੇ ਇਸ ਤੋਂ ਇਲਾਵਾ ਅਸੀਂ ਕੁਝ ਹੋਰ ਕਰ ਸਕਦੇ ਹਾਂ ਤਾਂ ਜ਼ਰੂਰ ਸਾਨੂੰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹੈਲੋ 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 ਸਰ, ਹਾਂਜੀ, ਤੁਸੀਂ ਟੀਵੀ ਦੀ ਆਵਾਜ਼ ਘੱਟ ਕਰੋਗੇ? ਹਾਂਜੀ, ਟੀਵੀ ਦੀ ਆਵਾਜ਼ ਬੰਦ ਕਰੋਗੇ? ਮੇਰਾ ਪਰਪਸ ਇਹ ਹੀ ਹੈ ਜੀ, ਇਸ ਪੁਆਇੰਟ ਤੇ ਗੱਲ ਕਰਨ ਦਾ। ਤੁਸੀਂ ਟੀਵੀ ਦੀ ਆਵਾਜ਼ ਬੰਦ ਕਰੋ ਪਹਿਲੇ। ਓ ਸੌਰੀ ਸਰ, ਸੌਰੀ ਨਾਲ ਕੰਮ ਨਹੀਂ ਸਰ। ਗੱਲ ਦਾ ਪਰਪਸ ਇਹ ਹੀ ਹੈ ਕਿ ਕਈ ਵਾਰੀ ਮੈਂ ਜਿਹੜੇ ਆਫਸਰ ਡੀਲਿੰਗ ਆ ਉਹਨੂੰ ਇਗਨੋਰੈਂਟ ਆਫ ਦਾ ਲਾਜ਼ ਹੁੰਦਾ ਜੀ, ਕਿਉਂ ਨਾ ਆਪਾਂ ਇੱਕ ਆਈਡੀ ਟਾਈਪ ਇਸ਼ੂ ਕਰਦੇ ਜਾਵੇ ਸਿੱਖਾਂ ਜਿੰਨਾਂ ਕੋਲ ਕਿਰਪਾਨ ਧਾਰਨ ਕੀਤੀ ਹੈ ਜੀ, ਤਾਂ ਜੋ ਉਹਨੂੰ ਦਿਖਾ ਸਕੇ ਦਿਸ ਇਜ਼ ਦੀ ਰੂਲ ਅੰਡਰ ਵਿਚ ਆਈ ਐਮ ਵੀਅਰਿੰਗ ਮਾਈ ਕਿਰਪਾਨ ਜੀ, ਕੁਝ ਕੰਮਾਂ ਵਾਸਤੇ ਠੀਕ ਹੈ ਜੀ, ਬਹੁਤ ਬਹੁਤ ਅੱਛਾ ਤੁਹਾਡਾ ਸੁਝਾਅ ਹੈ। ਬੇਨਤੀ ਹੈ ਕਿ ਜਿਹੜੀ ਆਈ ਡੀ ਦੀ ਗੱਲ ਹੈ, ਜੇਕਰ ਇਹ ਸਾਬਤ ਸੂਰਤ ਚਿਹਰਾ ਔਰ ਦਸਤਾਰ ਵਾਲਾ ਚਿਹਰਾ ਦੇਖ ਕੇ ਵੀ ਅਜੇ ਫਿਰ ਕਿਸੇ ਆਈ ਡੀ ਦੀ ਲੋੜ ਹੈ ਕਿ ਇਸ ਬੰਦੇ ਨੂੰ ਕਿਰਪਾਨ ਦਾ ਹੱਕ ਹੈ, ਤਾਂ ਫਿਰ ਤਾਂ ਸ਼ਾਇਦ ਪਤਾ ਨਹੀਂ ਦੂਜੀ ਆਈ ਡੀ ਤਾਂ ਕੀ ਕੰਮ ਕਰੇਗੀ। ਬਾਕੀ ਜਿਹੜਾ ਕਾਨੂੰਨ ਬਣਨਾ ਚਾਹੀਦਾ, ਗਾਈਡੈਂਸ ਹੋਣੀ ਚਾਹੀਦੀ ਹੈ, ਬਹੁਤ ਲੰਬੀ ਵਿਚਾਰ ਦੇ ਬਾਅਦ ਹੀ ਸੰਵਿਧਾਨ ਦੇ ਵਿੱਚ ਉਹ ਚੀਜ਼ ਅੰਕਿਤ ਕੀਤੀ ਗਈ ਹੈ, ਔਰ ਉਸ ਤੋਂ ਉੱਤੇ ਹੁਣ ਤਾਂ ਉਸਨੂੰ ਲਾਗੂ ਕਰਨ ਦੀ ਗੱਲ ਹੈ। ਉਸ ਦੇ ਉੱਤੇ ਹੋਰ ਕੋਈ ਕਾਨੂੰਨ ਨਾ ਤਾਂ ਬਣ ਸਕਦਾ ਹੈ, ਨਾ ਉਸ ਤੋਂ ਬਿਹਤਰ ਬਣਾਇਆ ਜਾ ਸਕਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ? ਨਿਊਯਾਰਕ। ਕੌਣ ਸਾਹਿਬ ਬੋਲ ਰਹੇ? ਮੋਹਨ ਸਿੰਘ। ਹਾਂਜੀ ਮੋਹਨ ਸਿੰਘ ਜੀ, ਹੁਕਮ ਕਰੋ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਲੱਗਦਾ ਉੱਥੇ ਨਜ਼ਦੀਕ ਹੀ ਰਹਿੰਦੇ ਹੋ ਤੇ ਮੈਨੂੰ ਇੱਕ ਗੱਲ ਦਾ ਪਤਾ ਹੈ, ਮੈਂ ਜਿੱਥੇ ਤੱਕ ਸੁਣਿਆ ਮੈਂ ਕਹਿ ਨਹੀਂ ਸਕਦਾ, ਪਰ ਇਹ ਮੈਂ ਆਪ ਨਾਲ ਸਾਂਝੀ ਕਰਾਂ। ਪੁਰਾਣੇ ਸਿੰਘ ਇੱਕ ਕਿਹਾ ਜਾਂਦਾ ਸੀ ਕਿ ਉਹ ਮਿਆਨ ਵਿੱਚੋਂ ਸ੍ਰੀ ਸਾਹਿਬ ਨੂੰ ਤਾਂ ਹੀ ਕੱਢਦੇ ਸੀ ਜਦੋਂ ਉਸਨੂੰ ਵਰਤੋਂ ਵਿੱਚ ਲਿਆਉਣਾ ਹੋਏ, ਨਹੀਂ ਤਾਂ ਅਕਾਰਤ ਹੀ ਬਿਨਾਂ ਕਿਸੇ ਕਾਰਨ ਦੇ ਉਹ ਮਿਆਨ ਤੋਂ ਬਾਹਰ ਨਹੀਂ ਸੀ ਕੱਢਦੇ, ਬਲਕਿ ਜੇ ਲੋੜ ਪੈਂਦੀ ਸੀ ਉਹ ਥੋੜ੍ਹੀ ਜਿਹੀ ਬਾਹਰ ਕੱਢਦੇ ਸੀ, ਉਹਦੇ ਨਾਲ ਹੀ ਕੰਮ ਸਰ ਜਾਂਦਾ ਸੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ, ਥੈਂਕ ਯੂ। ਹੈਲੋ, ਸਾਡੀ ਅਸੀਂ ਇੱਕ ਬ੍ਰੇਕ ਲਵਾਂਗੇ ਔਰ ਉਸ ਤੋਂ ਬਾਅਦ ਮੁੜ ਹਾਜ਼ਰ ਹੋਵਾਂਗੇ। ਸਮਾਂ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ।
दानश्वर दर्शकों का वक्फे के बाद निघा स्वागत है। श्री साहब के बारे असी आप जी नाल विचार सांझे कर रहे सी। आप दीआं कॉल्स साढ़े लई मार्गदर्शन करदीआं हन, बहुत कीमती हैं। हैलो लामा साहब। हाँ जी, वाहेगुरु जी का खालसा, वाहेगुरु जी की फतेह। वाहेगुरु जी की फतेह। अच्छा लामा साहब, जदों असी एयरपोर्ट ते मैं देखिया इंडिया दे विच जी, स्पेशली दिल्ली जी, उत्थे नोटिस लगा हुंदा। हाँ जी, जिहदे सिख आ ओ एज पर कॉन्स्टिट्यूशन दा आर्टिकल सो एंड सो जी, ओ जिहड़े कृपान जिहड़े आ मतलब कि पहन सकदे आ एयरपोर्ट दे उत्ते। हाँ जी, हाँ जी। ਬੈਂਕਾਂ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ 'ਚ ਵੀ ਮੈਂ ਦੇਖਿਆ ਜੀ ਹਾਂ ਲੱਗਾ ਹੋਇਆ। ਤੇ ਫਿਰ ਇਹ ਜਿਹੜਾ ਅਫਸਰ ਆ ਜਾਂ ਦੇ ਨੇ ਲੋਕਲ ਲੈਵਲ ਤੇ ਕੀਤਾ ਅਣਜਾਣਪੁਣੇ ਦੇ ਵਿੱਚ ਤੇ ਉਸ ਨੂੰ ਹੁਣ ਛਪਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਤਰ੍ਹਾਂ ਉਹਨੂੰ ਕਰਨਾ ਨਹੀਂ ਚਾਹੀਦਾ, ਜਦੋਂ ਕਿ ਸਪੈਸ਼ਲੀ ਜਦੋਂ ਏਅਰਪੋਰਟ ਤੇ ਨੋਟਿਸ ਲੱਗਾ ਹੁੰਦਾ ਕਿ ਕਿਰਪਾਨ ਪਹਿਨਣਾ ਸਿੱਖ ਦਾ ਹੱਕ ਆ। ਹਾਂਜੀ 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 ਬਿਲਕੁਲ। ਤੇ ਦੂਸਰਾ ਇਹ ਹੈ ਕਿ ਜਿਹੜੀ ਕਿਰਪਾਨ ਆ ਆਪਣੇ ਗੁਰੂ ਸਾਹਿਬ ਨੇ ਇਹਨੂੰ ਕਈ ਨਾਵਾਂ ਦੇ ਨਾਲ ਆਪਣੀ ਬਾਣੀ ਚ ਬਿਆਨ ਕੀਤੀ, ਕਿਰਪਾਨ ਵੀ ਲਿਖਿਆ, ਕਿਰਪਾਨ ਨੀ ਆ ਚਮਕੇ ਕਿਰਪਾਨ ਅਭੂਤੰਗ ਬਿਆਨ, ਨਾਟਕ ਇਸ ਤਰ੍ਹਾਂ ਲਿਖਿਆ ਗੁਰੂ ਸਾਹਿਬ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਖਿੰਦਰ ਸਿੰਘ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਬੋਲ ਰਹੇ ਜੀ? ਹਾਂਜੀ ਹਾਂਜੀ, ਕੌਣ ਸਾਹਿਬ ਬੋਲ ਰਹੇ? ਪਿਆਰਾ ਸਿੰਘ ਬੋਲਦਾ ਜੀ। ਕਿੱਥੋਂ ਵੀਰ ਜੀ? ਮਿਸਿਸਿਪੀ। ਹਾਂਜੀ, ਹੁਕਮ ਕਰੋ, ਕੀ ਕਹਿਣਾ ਚਾਹੁੰਦੇ? ਮੇਰਾ ਸੁਝਾਅ ਇਹ ਹੈ ਕਿ ਸੰਸਾਰ ਭਰ ਦੇ ਦੇਸ਼ ਤੇ ਵਿਦੇਸ਼ ਵਿੱਚ ਬੈਠੇ ਸਿੰਘ ਆਪਣੀ ਇੱਕ ਸਿਰਮੌਰ ਸਿੱਖ ਜਥੇਬੰਦੀ ਬਣਾਉਣ ਜੀ, ਜਿਸਦਾ ਆਪਣਾ ਵੱਖਰਾ ਦਫ਼ਤਰ ਹੋਵੇ, ਵੱਖਰਾ ਸਟਾਫ ਹੋਵੇ ਔਰ ਉਸਦਾ ਪੂਰਾ ਰਿਕਾਰਡ ਹੋਵੇ ਜੀ। ਜਿਵੇਂ ਵਿਸ਼ਵ ਹਿੰਦੂ ਪ੍ਰੀਸ਼ਤ ਕਰ ਰਹੀ ਹੈ ਜੀ, ਜਾਂ ਹੋਰ ਧਰਮਾਂ ਵਾਲੇ ਕਰ ਰਹੇ, ਇਹ ਧਾਰਮਿਕ ਮਸਲਾ ਜੀ। ਉਹ ਆਪੋ ਜਾਗਰੂਕ ਹੋ ਕੇ ਔਰ ਉਹਨਾਂ ਨੂੰ ਪੂਰੇ ਜਿਹੜੇ ਵਿੱਚ ਸਟਾਫ ਹੈ ਤੇ ਹੋਰ ਜਿਹੜੇ ਕਰਿੰਦੇ ਆ ਉਹ ਉੱਚ ਪੱਧਰ ਦੇ ਹੋਣੇ ਚਾਹੀਦੇ, ਉਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਸਿੱਖ ਧਰਮ ਦੀਆਂ ਰਵਾਇਤਾਂ ਬਾਰੇ। ਠੀਕ ਹੈ ਜੀ, ਠੀਕ ਹੈ। ਉਹ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਰਕਾਰਾਂ ਦੇ ਪਾਸ ਆਪਣੀ ਬਾਡੀ ਜਿਹੜੀ ਹੈ ਉਹ ਰਜਿਸਟਰ ਕਰਵਾਉਣ। ਠੀਕ ਹੈ। ਉਹਦੇ ਬਾਅਦ UNO ਤੱਕ ਉਹਨਾਂ ਦਾ ਜੋ ਹੈ ਉਹ ਲਿੰਕ ਬਣਿਆ ਹੋਵੇ। ਕੋਈ ਮਸਲਾ ਕਿਸੇ ਦੇਸ਼ ਵਿੱਚ ਕਿਸੇ ਗੌਰਮੈਂਟ ਵੱਲੋਂ ਜਾਂ ਕਿਸੇ ਜਥੇਬੰਦੀ ਵੱਲੋਂ ਉੱਠਦਾ ਸਿੱਖਾਂ ਦੇ ਖਿਲਾਫ ਜੀ, ਉਹ ਰਹਿਤ ਮਰਿਆਦਾ ਹੋਵੇ, ਕਕਾਰ ਹੋਵੇ, ਤੇ ਉਹਦੇ ਉੱਤੇ ਜੋ ਹੈ ਉਹ ਸਿਰਮੌਰ ਜਥੇਬੰਦੀ ਉਸ ਮਸਲੇ ਨੂੰ ਹੱਥ ਵਿੱਚ ਲੈ ਕੇ ਉਹ ਡੀਲ ਕਰੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਉਸ ਸੁਝਾਅ ਲਈ, ਜਿਹੜਾ ਕਿ ਉਮੀਦ ਹੈ ਕਿ ਇਹ ਸਾਰਿਆਂ ਨੇ ਇਸ ਨੂੰ ਉਸੇ ਪਰਿਪੇਖ ਵਿੱਚ ਲੈਣਗੇ। ਬਹੁਤ ਬਹੁਤ ਧੰਨਵਾਦ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਲੰਮਾ ਜੀ, ਮੈਂ ਤਰਲੋਕ ਸਿੰਘ ਸਾਂਸਾ ਬੋਲ ਰਿਹਾ ਜੀ, ਆਇਆਂ ਨੂੰ ਜੀ। ਥੈਂਕ ਯੂ ਜੀ ਮੇਰੀ ਕਾਲ ਲੈਣ ਦਾ। ਪਹਿਲਾਂ ਮੈਂ ਕਿਹਾ ਇਸ ਪ੍ਰੋਗਰਾਮ ਵਿੱਚ ਤੁਸੀਂ ਤੀਜੀ ਵਾਰ ਆਏ ਹੋ। ਨਹੀਂ ਯਾਰ, ਅੱਜ ਤਾਂ ਪਹਿਲੀ ਵਾਰੀ। ਨਹੀਂ ਨਹੀਂ, ਉਹ ਕੱਲ ਦਾ ਹੀ ਪ੍ਰੋਗਰਾਮ ਚੱਲ ਰਿਹਾ। ਹਾਂਜੀ, ਹੁਕਮ ਕਰੋ। ਕਿਰਪਾਨ ਦੇ ਬਾਰੇ ਮੈਂ ਤੁਹਾਨੂੰ ਦੋ ਲਫ਼ਜ਼ ਕਹਿਣਾ ਚਾਹੁੰਦਾ ਜੀ ਕਿ ਦੇਖੋ, ਕਿਰਪਾਨ ਜਦੋਂ ਗੁਰੂ ਮਹਾਰਾਜ ਨੇ ਚਾਲੂ ਕਰਵਾਈ ਆ, ਇਹ ਪ੍ਰੋਟੈਕਸ਼ਨ ਵਾਸਤੇ ਕਰਵਾਈ ਸੀ ਜੀ। ਅਸੀਂ ਇਹਨੂੰ ਬਾਅਦ ਚ ਰਿਲੀਜੀਅਸ ਸਿੰਬਲ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਅਸੀਂ ਦੂਸਰੇ ਮੁਲਕਾਂ ਚ ਆ ਗਏ ਜੀ, ਤੇ ਅਸੀਂ ਇਹਨਾਂ ਮੁਲਕਾਂ ਦੇ ਰੂਲ ਫਾਲੋ ਨਹੀਂ ਕਰਨਾ ਚਾਹੁੰਦੇ, ਤੇ ਕਿਰਪਾਨ ਅਸੀਂ ਕਹਿੰਦੇ ਕਿ ਅਸੀਂ ਹਰ ਜਗ੍ਹਾ ਲੈ ਕੇ ਜਾਣੀ ਹੈ। ਇੱਥੇ ਤੱਕ ਇੰਡੀਆ 'ਚ ਸਾਨੂੰ ਪਾਰਲੀਮੈਂਟ 'ਚ ਲਿਜਾਣ ਨੂੰ ਨਾ ਹੈਗੀ ਆ, ਉੱਥੇ ਨਹੀਂ ਲਿਜਾ ਸਕੇ ਜੀ। ਅਸੀਂ ਚਾਹੁੰਦੇ ਹਾਂ ਕਿ ਦੁਨੀਆ 'ਚ ਅਸੀਂ ਕਿਰਪਾਨ ਪਾ ਕੇ ਜਿੱਥੇ ਮਰਜ਼ੀ ਘੁੰਮੀਏ ਜੀ। ਤੇ ਹੁਣ ਤੁਸੀਂ ਦੇਖ ਹੀ ਲਿਆ ਕਿ ਕਿਰਪਾਨ ਨੇ ਕਿੰਨੀਆਂ ਪ੍ਰੋਬਲਮ ਖੜੀਆਂ ਕੀਤੀਆਂ ਜੀ, ਕਿੰਨੇ ਗੁਰਦੁਆਰਿਆਂ ਦੇ ਅੰਦਰ ਮਰਡਰ ਹੋਏ ਨੇ ਜੀ, ਤੇ ਉਹ ਗੁਰਦੁਆਰੇ ਬੰਦ ਹੋ ਗਏ ਆ ਜੀ। ਕੀ ਅਸੀਂ ਕੁਛ ਇਸ ਨੂੰ ਚੇਂਜ ਨਹੀਂ ਕਰ ਸਕਦੇ? ਕਿਰਪਾਨ ਹਟਾ ਦਈਏ ਜਿਹੜੀ ਆ, ਕਿਰਪਾਨ ਦੀ ਜਗ੍ਹਾ ਕੁਝ ਹੋਰ ਕਰ ਦਈਏ, ਸੈਰਮਨੀ ਵਾਸਤੇ ਹੋਵੇ ਜੀ। ਅੱਛਾ, ਤੁਹਾਡਾ ਸੁਝਾਅ ਮੈਨੂੰ ਕਹਿ ਲੈਣ ਦੇਣਾ, ਤੁਹਾਨੂੰ ਮੁਬਾਰਕ ਹੋਏ। ਕੌਮ ਇਸ ਦੇ ਉੱਤੇ ਕੋਈ ਸਮਝੌਤਾ ਨਹੀਂ ਕਰ ਸਕਦੀ। ਕਿਰਪਾਨ ਕੇਵਲ ਸਵੈ ਰੱਖਿਆ ਲਈ ਨਹੀਂ, ਜੋ ਆਦੇਸ਼ ਹੈ, ਅਸੁਰ ਸੰਘਾਰਬੇ ਕੋ, ਦੁਰਜਨ ਕੇ ਮਾਰਬੇ ਕੋ, ਸੰਕਟ ਨਿਬਾਰਬੇ ਕੋ ਖਾਲਸਾ ਬਣਾਇਓ ਹੈ, ਇਹ ਮੱਸਾ ਰੰਗੜ ਵਰਗਿਆਂ ਨੂੰ ਸੋਧਣ ਲਈ ਵੀ ਵਰਤੀ ਜਾਂਦੀ ਹੈ। ਔਰ ਕਿਰਪਾਨ ਦੋ ਤਾਰਾ ਖੰਡਾ ਹੈ, ਇਹ ਦੋਨੋਂ ਪਾਸੇ ਚੱਲਦੀ ਹੈ। ਜਿਹੜਾ ਆਦੇਸ਼ ਗੁਰੂ ਸਾਹਿਬ ਨੇ ਦਿੱਤਾ ਹੈ, ਉਸ ਨੂੰ ਦੁਨੀਆ ਦੀ ਕੋਈ ਤਾਕਤ ਉਸ ਦੇ ਵਿੱਚ ਘਾਟਾ ਵਾਧਾ ਨਹੀਂ ਕਰ ਸਕਦੀ। ਸੰਸਰਾ ਸਾਹਿਬ, ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ ਲਾਮਾ ਸਾਹਿਬ। ਹਾਂਜੀ, ਰਾਜਕੁਮਾਰ ਜੀ, ਜੀ ਆਇਆਂ ਨੂੰ। ਮੈਂ ਭਾਜੀ ਨੇ ਵੀ ਗੱਲ ਕਹੀ ਆ ਜੀ, ਜਿਵੇਂ ਕਿ ਸਿੱਖ ਦੀ ਪਹਿਚਾਣ ਜਿਹੜੀ ਨਜ਼ਰ ਆ ਜਾਂਦੀ ਹੈ ਜੀ,
ਸਿੱਖ ਜਿਹੜਾ ਸੰਪੂਰਨ ਸਿੱਖ ਜਿਹੜਾ ਹੈ ਉਹ ਕਿਰਪਾਨ ਤੋਂ ਬਿਨਾਂ ਅਧੂਰਾ ਜੀ ਕੱਛਾ ਕੰਘਾ ਕੜਾ ਜੀ ਤੇ ਕਿਰਪਾਨ ਜੀ ਪੰਜ ਜਿਹੜੇ ਹੈ ਇਹਨਾਂ ਤੋਂ ਬਿਨਾਂ ਕੋਈ ਵੀ ਇੱਕ ਘੱਟ ਜਾਂਦਾ ਹੈ ਇਹਦੇ ਵਿੱਚੋਂ ਕੱਕਾ ਤੇ ਉਹ ਸਿੱਖ ਜਿਹੜਾ ਸੰਪੂਰਨ ਸਿੱਖ ਨਹੀਂ ਜੀ ਕਿਆ ਮੇਰੇ ਭਾਜੀ ਤੋਂ ਨੀ ਮੈਂ ਸਮਝ ਨੀ ਮੈਂ ਚਲੋ ਮੈਂ ਆਪਣੇ ਤੇ ਮੈਂ ਤੇ ਇਹ ਕਹੂੰਗਾ ਕਿ ਇਹ ਜਿਹੜਾ ਹੈ ਇਹ ਤੇ ਮਸਲਾ ਹੈ ਜੀ ਤੇ ਦੂਸਰੀ ਗੱਲ ਇਹ ਆ ਕਿ ਕੁਝ ਕੁਝ ਭਖਦੇ ਮੁੱਦੇ ਵੀ ਲੈ ਕੇ ਆ ਠੀਕ ਹੈ ਜੀ ਠੀਕ ਹੈ ਜੀ ਅੱਜ ਦਾ ਮੁੱਦਾ ਸਾਨੂੰ ਕਰ ਲੈਣ ਦਿਓ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਵੇਂ ਇਹ ਦੂਸਰਾ ਮੁੱਦਾ ਚੱਲ ਰਿਹਾ ਲੋਕੀ ਉਹ ਵੀ ਉਠਾਈ ਜਾਂਦੇ ਆਪਣਾ ਠੀਕ ਹੈ ਹਾਂ ਜੀ ਠੀਕ ਹੈ ਥੈਂਕ ਯੂ ਕਈ ਚੁੱਕੀ ਜਾਂਦੇ ਬਸ ਤੁਸੀਂ ਥੋੜੇ ਨਵੇਂ ਇੱਕ ਵਿੱਚ ਨਵਾਂ ਲੈ ਆਂਦਾ ਬਹੁਤ ਅੱਛਾ ਜੀ ਸ਼ੁਕਰੀਆ ਜੀ ਤੁਸੀਂ ਜ਼ਿਆਦਾ ਜੁੜੇ ਹੋ ਖਬਰਾਂ ਨਾਲ ਠੀਕ ਹੈ ਜੀ ਧੰਨਵਾਦ ਤੁਹਾਡਾ ਹੈਲੋ ਹੈਲੋ ਹਾਂਜੀ ਕੌਣ ਬੋਲ ਰਹੇ ਜੀ ਹਾਂਜੀ ਹਾਂਜੀ ਇੱਕ ਮਿੰਟ ਹਾਂ ਨਹੀਂ ਨਹੀਂ ਇੱਕ ਮਿੰਟ ਰੁਕਾਂਗਾ ਨਹੀਂ ਜੋ ਕਹਿਣਾ ਕਹੋ ਹਾਂਜੀ ਬੁਲਾਉਣ ਗਏ ਹੋ ਕਿਸੇ ਨੂੰ ਹਾਂਜੀ ਹਾਂਜੀ ਨਹੀਂ ਨਹੀਂ ਇੱਦਾਂ ਨਾ ਕਰਿਆ ਕਰੋ ਨਾ ਦੁਬਾਰਾ ਕਾਲ ਕਰ ਲੈਣਾ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਗਗਨਦੀਪ ਸਿੰਘ ਬੋਲ ਰਿਹਾ ਜੀ ਕੈਨੇਡਾ ਤੋਂ ਹਾਂਜੀ ਗਗਨਦੀਪ ਸਿੰਘ ਜੀ ਜੀ ਆਇਆਂ ਨੂੰ ਮੈਂ ਕਾਫੀ ਦੇਰ ਤੋਂ ਤੁਹਾਡੇ ਵਿਚਾਰ ਸੁਣ ਰਿਹਾ ਸੀਗਾ ਤੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਸੀਗਾ ਜੋ ਅੱਜ ਕੱਲ੍ਹ ਦਾ ਕਿਰਪਾਨ ਦਾ ਯੂਜ਼ ਹੋ ਰਿਹਾ ਜੋ ਗੁਰਦੁਆਰਿਆਂ ਦੇ ਵਿੱਚ ਕਿਤੇ ਹੋਰ ਜੀ ਉਸ ਤੋਂ ਇਲਾਵਾ ਆਪਣੇ ਇੱਕ ਭਾਈ ਸਾਹਿਬ ਨੇ ਗੱਲ ਕੀਤੀ ਸੀ ਸਿੰਬੋਲਿਕ ਦੀ ਕਿ ਇਹਨੂੰ ਐਜ਼ ਅ ਸਿੰਬਲ ਕਰ ਜੇ ਇਹਨੂੰ ਤੁਸੀਂ ਟੋਟਲੀ ਆਫ ਦਾ ਰਿਕਾਰਡ ਰਿਜੈਕਟ ਕਰਤਾ ਬਟ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਰਾਦਰ ਦੈਨ ਬੀਂਗ ਯੂਜ਼ਡ ਐਜ਼ ਅ ਵੈਪਨ ਨੋ ਡਾਊਟ ਸਾਨੂੰ ਦਿੱਤੀ ਗਈ ਸੀਗੀ ਬਟ ਐਕਸੈਪਟ ਵੈਪਨ ਇਹਦਾ ਕੋਈ ਯੂਜ਼ ਅੱਜ ਦੀ ਡੇਟ ਵਿੱਚ ਜਿਹੜੇ ਗੁਰਦੁਆਰੇ ਦੀਆਂ ਕਮੇਟੀਆਂ ਜਾਂ ਕੁਛ ਹੋਰ ਹੈ ਹੋਰ ਕੋਈ ਬੰਦਾ ਇਹਨੂੰ ਕਿੱਥੇ ਯੂਜ਼ ਕਰ ਰਿਹਾ ਜੀ ਜੀ ਸਭ ਤੋਂ ਪਹਿਲਾਂ ਜਿਹੜਾ ਇਸਦਾ ਇਸਤੇਮਾਲ ਹੈ ਉਹ ਗੁਰੂ ਦੇ ਹੁਕਮ ਨੂੰ ਮੰਨਣ 'ਚ ਹੈ ਜੇਕਰ ਇਹ ਕਹਿ ਲਿਆ ਜਾਏ ਕਿ ਇਹਦਾ ਹੁਣ ਕੋਈ ਯੂਜ਼ ਨਹੀਂ ਰਿਹਾ ਤਾਂ ਤੁਸੀਂ ਦੇਖੋਗੇ ਅਜੇ ਵੀ ਜਿਹੜੀਆਂ ਬੈਸਟ ਆਰਮੀਜ਼ ਹੈ ਉਹਨਾਂ ਦੀ ਰਾਈਫਲ ਦੇ ਅੱਗੇ ਬੈਨਟ ਲੱਗਾ ਹੁੰਦਾ ਹੈ ਹਾਲੇ ਵੀ ਲੱਗਾ ਇਹ ਜਿਹੜਾ ਇਸਦਾ ਆਪਣਾ ਅਰਥ ਹੈ ਅਗਰ ਇਸਦਾ ਯੂਜ਼ ਨਹੀਂ ਹੋ ਸਕਦਾ ਅਗਰ ਇਹ ਕਿਸੇ ਕੰਮ ਦੀ ਨਹੀਂ ਰਹੀ ਫਿਰ ਇਸ ਦੇ ਉੱਤੇ ਬੈਨ ਲਗਾਉਣ ਦੀ ਵੀ ਲੋੜ ਨਹੀਂ ਰਹਿ ਜਾਏਗੀ ਸੋ ਇਹ ਗੁਰੂ ਦਾ ਆਦੇਸ਼ ਹੈ ਇਸ ਨੂੰ ਕੋਈ ਚੇਂਜ ਨਹੀਂ ਕਰ ਸਕਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਹੈਲੋ ਹੈਲੋ ਹਾਂਜੀ ਹਾਂਜੀ ਹੈਲੋ ਹਾਂਜੀ ਹਾਂਜੀ ਹੁਕਮ ਕਰੋ ਦੱਸੋ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਲਾਂਬਾ ਸਾਹਿਬ ਜੀ ਵਾਹਿਗੁਰੂ ਜੀ ਕੀ ਫਤਿਹ ਕੌਣ ਬੋਲ ਰਹੇ ਜੀ ਮੈਂ ਜੀ ਬਲਿੰਦਰ ਸਿੰਘ ਬੋਲਾਂ ਨਿਊਯਾਰਕ ਸਰ ਹਾਂਜੀ ਹੁਕਮ ਕਰੋ ਸਰ ਜੀ ਗੁਰੂ ਘਰਾਂ ਚ ਜਿਹੜੇ ਝਗੜੇ ਚੱਲਦੇ ਨੇ ਜਿਹੜੀ ਇਹ ਘਮਸਾਨ ਦਾ ਯੁੱਧ ਚੱਲਦਾ ਜੀ ਜੀ ਇਹ ਨਹੀਂ ਚੱਲਣਾ ਚਾਹੀਦਾ ਜੋ ਵੀ ਇਹਨਾਂ ਜੋ ਬੰਦੇ ਇਹਨਾਂ ਨੂੰ ਪਾਸੇ ਕਰਕੇ ਤੇ ਸੰਗਤ ਦੇ ਹੱਥ ਮੁੱਦਾ ਦੇਣਾ ਚਾਹੀਦਾ ਜੀ ਹਾਂਜੀ ਠੀਕ ਹੈ ਜਿਹੜੀ ਕਿ ਇਹਨਾਂ ਦੀ ਲੜਾਈ ਖਤਮ ਹੋ ਜਾਏ ਨਾ ਕਿਸੇ ਨੂੰ ਕੋਈ ਝਗੜਾ ਕਰੇ ਨਾ ਕੋਈ ਲੜੇ ਨਾ ਲੜਾਈ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਗੁਰੂ ਕਿਰਪਾ ਕਰੇ ਤੁਹਾਡੀ ਭਾਵਨਾ ਜਿਹੜੀ ਹੈ ਉਹ ਸੁਨੇਹਾ ਪਹੁੰਚੇ ਹੈਲੋ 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 ਹਾਂਜੀ ਲੰਬਾ ਸਾਹਿਬ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਹੁਕਮ ਕਰੋ ਕੌਣ ਬੋਲ ਰਹੇ ਹਾਂਜੀ ਸੰਧੂ ਸਾਹਿਬ ਜੀ ਆਇਆਂ ਨੂੰ ਠੀਕ ਹੈ ਜੀ ਉਹ ਹੁਣੇ ਹੁਣੇ ਇੱਕ ਭਾਈ ਸਾਹਿਬ ਨੇ ਕਿਹਾ ਹੈ ਕਿ ਸਿੱਖਾਂ ਨੂੰ ਕਿਰਪਾਨ ਚਾਹੀਦੀ ਨਹੀਂ ਤੇ ਫਿਰ ਇੰਨਾ ਵਧੀਆ ਹੈ ਤੇ ਇੰਨਾ ਮੈਨੂੰ ਲੱਗ ਰਿਹਾ ਇਹਨਾਂ ਨੇ ਜ਼ਿਆਦਾ ਸੁਖਬੀਰ ਬਾਦਲ ਨੂੰ ਫਾਲੋ ਕਰ ਰਹੇ ਹੈ ਕਿਉਂਕਿ ਉਹਨੇ ਉੱਤੋਂ ਉੱਤੋਂ ਅੰਮ੍ਰਿਤ ਛਕਿਆ ਤੇ ਕਿਰਪਾਨ ਪਾਉਂਦਾ ਨਹੀਂ ਚਲੋ ਠੀਕ ਹੈ ਜੀ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਹੈਲੋ ਹੈਲੋ ਹਾਂਜੀ ਹੈਲੋ ਹਾਂਜੀ ਹਾਂਜੀ ਲਾਂਬਾ ਸਾਹਿਬ ਮੈਂ ਦੁਬਾਰਾ ਆਇਆ ਹਾਂਜੀ ਮੈਂ ਇਹ ਕਰਨਾ ਚਾਹੁੰਦਾ ਸੀ ਕਿ ਇੰਡੀਅਨ ਪਾਰਲੀਮੈਂਟ ਦੇ ਵਿੱਚ ਜਿਹੜੇ ਕਤਰੇ ਵਾਲੀ ਕਿਰਪਾਨ ਆ ਉਹਨੂੰ ਲਿਜਾਣ ਦਾ ਕੋਈ ਬੈਨ ਨਹੀਂ ਹੈਗਾ ਨਹੀਂ ਹੈਗਾ ਦੂਜੀ ਤੇ ਵੀ ਬੈਨ ਨਹੀਂ ਹੈਗਾ ਜੀ ਕਿਰਪਾਨ ਜਿਹੜੀ ਆ ਉਹ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਲੈ ਕੇ ਜਾਣ ਦਿੱਤਾ ਠੀਕ ਹੈ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਕੌਣ ਬੋਲ ਰਹੇ ਜੀ ਕੀ ਕਹਿਣਾ ਚਾਹੁੰਦੇ ਹੋ ਦੱਸੋ ਮੈਂ ਕਹਿਣਾ ਚਾਹੁੰਦਾ ਸੀ ਉਹ ਇੱਕ ਚੌਧਰੀ ਆ ਉਹਨੂੰ ਉਹਨੇ ਪਾਈਪ ਭੇਜੇ ਗਲਤ ਸਾਨੂੰ ਹੈ ਜੀ ਪਾਈਪ ਭੇਜੇ ਗਲਤ ਉਹਨੂੰ ਕਹੇ ਸੀ ਦੂਜੇ ਦਾ ਨੇ ਭੇਜੇ ਦੂਜੇ ਅੱਛਾ
ਉਹ ਤੁਹਾਡੇ ਪਾਈਪ ਜਿਹੜੇ ਆ ਉਹ ਪਤਾ ਨਹੀਂ ਸਾਡੇ ਕੋਲ ਕਿੱਦਾਂ ਇਹ ਚਿੱਠੀ ਗਲਤ ਪਹੁੰਚ ਗਈ। ਅੱਜ ਦਾ ਪ੍ਰੋਗਰਾਮ ਦਾ ਸਮਾਂ ਸਮਾਪਤ ਹੈ। ਅਖੀਰ ਦੇ ਵਿੱਚ ਸਿਰਫ ਦੋ ਗੱਲਾਂ ਕਹਿਣੀਆਂ ਜ਼ਰੂਰੀ ਹੈ। ਪਹਿਲੀ ਗੱਲ ਤਾਂ ਇਹ ਹੈ, ਇੱਕ ਦਫਾ ਮਹਾਤਮਾ ਗਾਂਧੀ ਨੇ ਮਾਸਟਰ ਤਾਰਾ ਸਿੰਘ ਜੀ ਨੂੰ ਚਿੱਠੀ ਵਿੱਚ ਲਿਖਿਆ ਸੀ। ਦਰਅਸਲ ਉਹਨਾਂ ਨੇ ਸਾਫ਼ ਲਫ਼ਜ਼ਾਂ ਵਿੱਚ ਲਿਖਿਆ ਸੀ ਕਿ ਜਿਹੜੇ ਬੰਦੇ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਵਿੱਚ ਯਕੀਨ ਰੱਖਦੇ ਹਨ ਉਹਨਾਂ ਲਈ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈ। ਔਰ ਉਹਨਾਂ ਨੇ ਇਹ ਲਿਖਿਆ ਕਿ ਮੈਂ ਤਾਂ ਐਸੇ ਦੇਸ਼ ਦੀ ਮੇਰੇ ਮਨ ਦੇ ਵਿੱਚ ਚਾਹਤ ਹੈ, ਮੇਰੇ ਦੇਸ਼ ਵਿੱਚ ਸੁਪਨਾ ਹੈ, ਮੇਰੇ ਮਨ ਵਿੱਚ ਸੁਪਨਾ ਹੈ ਜਿਸ ਦੇਸ਼ ਵਿੱਚ ਫੌਜ ਨਾ ਹੋਏ, ਪੁਲਿਸ ਨਾ ਹੋਏ। ਮਾਸਟਰ ਜੀ ਨੇ ਜਵਾਬ ਦਿੱਤਾ ਸੀ, ਜੇਕਰ ਕਿਧਰੇ ਐਸਾ ਸੰਭਵ ਹੋਏ ਕਿਸੇ ਦੇਸ਼ ਵਿੱਚ ਕਿ ਉੱਥੇ ਪੁਲਿਸ ਦੀ ਔਰ ਫੌਜ ਦੀ ਲੋੜ ਨਾ ਹੋਏ ਤਾਂ ਫਿਰ ਮੈਨੂੰ ਲੱਗਦਾ ਉੱਥੇ ਸਰਕਾਰ ਦੀ ਵੀ ਲੋੜ ਨਹੀਂ ਹੈ। ਸਰਕਾਰ ਦੀ ਲੋੜ ਹੈ ਹਰ ਕਿਸੇ ਨੂੰ ਕਾਇਮ ਰੱਖਣ ਲਈ, ਇਹ ਡਿਸਿਪਲਿਨ ਲਈ ਇਹ ਜ਼ਰੂਰੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਦੂਸਰੀ ਗੱਲ, ਇੱਕ ਦਫਾ ਕਿਹਾ ਜਾਂਦਾ ਕਿ ਕੋਈ ਚੂੜੀਆਂ ਲੈ ਕੇ ਵੇਚਣ ਲਈ ਜਾ ਰਿਹਾ ਸੀ ਔਰ ਉਸਨੇ ਟੱਕੀਆਂ ਹੋਈਆਂ ਸੀ, ਕਿਸੇ ਪੁਲਿਸ ਵਾਲੇ ਨੇ ਡੰਡਾ ਮਾਰਿਆ, ਪੁੱਛਿਆ ਇਹਦੇ ਵਿੱਚ ਕੀ ਹੈ, ਕਹਿਣ ਲੱਗਾ ਜੇ ਇੱਕ ਵਾਰੀ ਹੋਰ ਮਾਰਿਆ ਤਾਂ ਕੁਝ ਵੀ ਨਹੀਂ ਹੈ। ਇਹ ਕਹਿਣ ਲੈ ਦਿੱਤਾ ਜਾਏ, ਕਿਰਪਾਨ ਇੱਕ ਸਾਡਾ ਚਿੰਨ੍ਹ ਹੈ, ਸਾਡਾ ਹੱਕ ਹੈ, ਗੁਰੂ ਦੀ ਬਖਸ਼ਿਸ਼ ਹੈ, ਪਰ ਅਸੀਂ ਕਿਰਪਾਨ ਦੇ ਲਈ ਲੜੀਏ, ਕਿਰਪਾਨ ਨਾਲ ਨਾ ਲੜੀਏ, ਆਪਸ ਵਿੱਚ ਇਕੱਠੇ ਹੋ ਕੇ ਕਿਰਪਾਨ ਲਈ ਲੜੀਏ, ਕਿਰਪਾਨ ਦੇ ਨਾਲ ਨਾ ਲੜੀਏ। ਜੇਕਰ ਇਹ ਨਹੀਂ ਹੋਏਗਾ, ਐਸਾ ਨਾ ਹੋਏ ਕਿ ਅਸੀਂ ਬਾਹਰ ਦੀ ਗੱਲ ਕਰਦੇ ਕਰਦੇ ਅਸੀਂ ਗੁਰਦੁਆਰਿਆਂ ਦੇ ਵਿੱਚ ਵੀ ਇਸ ਨੂੰ ਬੈਨ ਕਰਵਾ ਲਈਏ। ਇਹ ਬਹੁਤ ਹੀ ਗੰਭੀਰ ਸੁਨੇਹਾ ਹੈ ਔਰ ਬਿਨਾਂ ਪੱਖਪਾਤ ਦੇ ਹਰ ਕਿਸੇ ਲਈ ਅੱਜ ਇਸ ਮੁੱਦੇ ਨੂੰ ਇਸ ਪਰਿਪੇਖ ਵਿੱਚ ਸੋਚਣ ਦੀ ਲੋੜ ਹੈ। ਆਪ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਆਪਣੇ ਵਿਚਾਰ ਜ਼ਰੂਰ ਈਮੇਲ ਕਰਨਾ, info@jaspunjabi.com, lamba@jaspunjabi.com। ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਕਰਾਂਗੇ। ਕੱਲ੍ਹ ਇੱਕ ਹੋਰ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਮੁੜ ਹਾਜ਼ਰ ਹੋਵਾਂਗੇ। ਤਦ ਤੱਕ ਇਜਾਜ਼ਤ ਦਿਓ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।